आप देख रहे हो YouTube चैनल स्टडी टिप्स FTS। सब्सक्राइब कीजिए इस YouTube चैनल को, दबा दीजिए बेल का आइकन। एग्ज़ाम प्रेपरेशन को लेके, स्टडी मटेरियल को लेके, लेटेस्ट जॉब की इन्फॉर्मेशन सबसे पहले अपने पास पाने के लिए। ਦੋਸਤੋ, ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਸਬਆਰਡੀਨੇਟ ਸਰਵਿਸ ਸਿਲੈਕਸ਼ਨ ਬੋਰਡ ਪੰਜਾਬ ਦੇ ਵੱਲੋਂ ਜੋ ਐਡਵਰਟਾਈਜ਼ਮੈਂਟ ਨੰਬਰ 4 2016 ਔਰ ਐਡਵਰਟਾਈਜ਼ਮੈਂਟ ਨੰਬਰ 3 2016 ਦੇ ਲਈ ਡਾਟਾ ਐਂਟਰੀ ਆਪਰੇਟਰ ਔਰ ਕਲਰਕ ਦੀਆਂ ਪੋਸਟਾਂ ਲਈ ਰਿਟਨ ਟੈਸਟ ਲਿਆ ਗਿਆ ਸੀ ਔਰ ਉਸ ਦਾ ਟਾਈਪਿੰਗ ਟੈਸਟ ਹੁਣ ਹੋਣ ਜਾ ਰਿਹਾ 24 ਤਰੀਕ ਤੋਂ ਲੈ ਕੇ 31 ਅਗਸਤ 2018 ਦੇ ਤੱਕ। ਐਸਐਸ ਬੋਰਡ ਵੱਲੋਂ ਉਸ ਟਾਈਪਿੰਗ ਟੈਸਟ ਨੂੰ ਲੈ ਕੇ ਬਹੁਤ ਸਾਰੀਆਂ ਇੰਸਟਰਕਸ਼ਨਸ ਜਾਰੀ ਕੀਤੀਆਂ ਨੇ ਕਿ ਤੁਸੀਂ ਉਸ ਪੇਪਰ ਦੇ ਵਿੱਚ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਹੈ ਔਰ ਕਿਵੇਂ ਜਿਹੜੀ ਸਪੀਡ ਹੈ ਕੈਲਕੂਲੇਟ ਹੋਏਗੀ, ਕਿਸ ਤਰੀਕੇ ਨਾਲ ਟਾਈਪਿੰਗ ਟੈਸਟ ਲਿਆ ਜਾਏਗਾ, ਕੀ ਉਹਦੇ ਵਿੱਚ ਜਿਹੜੀਆਂ ਕੰਡੀਸ਼ਨਸ ਹੋਣਗੀਆਂ। ਕਾਫੀ ਸਾਰੀਆਂ ਇੰਸਟਰਕਸ਼ਨ ਐਸਐਸ ਬੋਰਡ ਵੱਲੋਂ ਜੋ ਜਾਰੀ ਕੀਤੀਆਂ ਨੇ, ਸ਼ਾਇਦ ਤੁਸੀਂ ਉਹਨਾਂ ਨੂੰ ਪੜ੍ਹ ਵੀ ਲਿਆ ਹੋਵੇਗਾ। ਅੱਜ ਇਸ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਉਸ ਨੋਟੀਫਿਕੇਸ਼ਨ ਨੂੰ ਲੈ ਕੇ ਹੀ ਗੱਲ ਕਰਾਂਗਾ। ਜਿੰਨੀਆਂ ਵੀ ਇੰਸਟਰਕਸ਼ਨ ਬੋਰਡ ਵੱਲੋਂ ਜਾਰੀ ਹੋਈਆਂ ਨੇ, ਉਹਨਾਂ ਸਾਰੀਆਂ ਇੰਸਟਰਕਸ਼ਨ ਦੀ ਪੂਰੀ ਤਰ੍ਹਾਂ ਮੈਂ ਤੁਹਾਨੂੰ ਐਕਸਪਲੇਨ ਕਰਕੇ ਇਸ ਵੀਡੀਓ ਵਿੱਚ ਦੱਸਾਂਗਾ ਕਿ ਕਿਸ ਇੰਸਟਰਕਸ਼ਨ ਦੇ ਵਿੱਚ ਕਿਹੜੀ ਗੱਲ ਬੋਰਡ ਵੱਲੋਂ ਕਹਿਣ ਦੀ ਕੋਸ਼ਿਸ਼ ਕੀਤੀ ਗਈ ਹੈ। ਤਾਂ ਚਲੋ ਆਓ ਚੱਲਦੇ ਹਾਂ, ਇੱਕ ਇੱਕ ਕਰਕੇ ਆਪਾਂ ਸ਼ੁਰੂ ਕਰਦੇ ਹਾਂ ਕਿ ਕੀ ਇੰਸਟਰਕਸ਼ਨਸ ਨੇ, ਕਿਹੜੀਆਂ ਗੱਲਾਂ ਨੂੰ ਆਪਾਂ ਧਿਆਨ ਵਿੱਚ ਰੱਖਣਾ ਹੈ। ਦੋਸਤੋ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਇੱਕ ਗੱਲ ਤੁਹਾਨੂੰ ਜ਼ਰੂਰ ਕਹਿਣੀ ਚਾਹੂੰਗਾ, ਵੀਡੀਓ ਨੂੰ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਦੇਖਣਾ ਔਰ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਵੀਡੀਓ ਦੇ ਲਾਸਟ ਵਿੱਚ ਜਦੋਂ ਤੁਸੀਂ ਚਲੇ ਜਾਓਗੇ ਤਾਂ ਜਿੰਨੀਆਂ ਵੀ ਇੰਸਟਰਕਸ਼ਨ, ਜੋ ਵੀ ਕੈਲਕੂਲੇਸ਼ਨਸ ਉਹਨਾਂ ਨੇ ਸਾਰੀਆਂ ਦੱਸੀਆਂ ਨੇ, ਤੁਸੀਂ ਉਹਨਾਂ ਨੂੰ ਬਹੁਤ ਹੀ ਅੱਛੇ ਤਰੀਕੇ ਨਾਲ ਸਮਝ ਜਾਓਗੇ ਔਰ ਇਸ ਤੋਂ ਬਾਅਦ ਇਹਨਾਂ ਇੰਸਟਰਕਸ਼ਨ ਦੇ ਰਿਗਾਰਡਿੰਗ ਤੁਹਾਨੂੰ ਕਿਸੇ ਤੋਂ ਵੀ ਕੋਈ ਸਵਾਲ ਪੁੱਛਣ ਦੀ ਜ਼ਰੂਰਤ ਨਹੀਂ ਪਏਗੀ। ਇਹ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ। ਆਓ ਚੱਲਦੇ ਹਾਂ ਔਰ ਜਾਣਦੇ ਹਾਂ ਆਪਾਂ ਉਹਨਾਂ ਇੰਸਟਰਕਸ਼ਨ ਦੇ ਬਾਰੇ ਦੇ ਵਿੱਚ। ਦੋਸਤੋ, ਤੁਸੀਂ ਸਕਰੀਨ ਤੇ ਦੇਖ ਵੀ ਰਹੇ ਹੋ ਉਹ ਇੰਸਟਰਕਸ਼ਨ ਦੀ PDF ਮੈਂ ਇੱਥੇ ਖੋਲ੍ਹ ਰੱਖੀ ਹੈ। ਇਸ ਦੇ ਵਿੱਚ ਆਪਾਂ 1 ਬਾਏ 1 ਗੱਲ ਕਰਾਂਗੇ। ਸਭ ਤੋਂ ਪਹਿਲੇ ਨੰਬਰ ਤੇ ਜੋ ਦੱਸਿਆ ਗਿਆ ਹੈ 24 ਤਰੀਕ ਤੋਂ ਲੈ ਕੇ 31 ਅਗਸਤ ਤੱਕ ਪੇਪਰ ਹੋਣਾ। ਸੋ ਇਹਦੇ ਵਿੱਚ ਕੋਈ ਡਿਸਕਸ ਕਰਨ ਵਾਲੀ ਗੱਲ ਨਹੀਂ ਹੈ, ਇਹ ਬਿਲਕੁਲ ਕਲੀਅਰ ਹੈ। ਨੰਬਰ 2 ਦੇ ਵਿੱਚ ਕੀ ਹੈ, ਪੰਜਾਬੀ ਔਰ ਇੰਗਲਿਸ਼ ਦੇ ਜੋ ਵੀ ਟੈਸਟ ਹੋਣੇ ਨੇ ਕੰਪਿਊਟਰ ਦੇ ਉੱਪਰ ਇੱਕ ਸੌਫਟਵੇਅਰ ਦੇ ਨਾਲ ਉਹ ਲਏ ਜਾਣਗੇ ਔਰ ਤੁਹਾਡਾ ਟਾਈਪਿੰਗ ਟੈਸਟ ਜਿਹੜਾ ਚੈੱਕ ਹੈ ਉਹ ਵੀ ਸੌਫਟਵੇਅਰ ਵੱਲੋਂ ਕੀਤਾ ਜਾਣਾ ਔਰ ਉਹਦਾ ਰਿਜ਼ਲਟ ਤੁਹਾਡੀਆਂ ਐਰਰਸ ਐਟ ਦਾ ਸਪੋਟ ਜਿਵੇਂ ਤੁਸੀਂ ਆਪਣਾ ਟੈਸਟ ਖਤਮ ਕਰੋਗੇ ਤੁਹਾਨੂੰ ਉੱਥੇ ਸਕਰੀਨ ਤੇ ਦਿਖ ਜਾਣਗੀਆਂ। ਪੁਆਇੰਟ ਨੰਬਰ 3 ਹੈ ਜਿਹਦੇ ਵਿੱਚ ਥੋੜ੍ਹਾ ਜਿਹਾ ਕਨਫਿਊਜ਼ਨ ਹੈ ਕੈਂਡੀਡੇਟਸ ਨੂੰ, ਜਿਹਦੇ ਵਿੱਚ ਲਿਖਿਆ ਗਿਆ ਹੈ ਕਿ ਯੂਨੀਕੋਡ ਕੰਪਲਾਈਂਟ ਰਾਵੀ ਫੌਂਟ ਯੂਜ਼ਿੰਗ ਇਨਸਕ੍ਰਿਪਟ ਕੀਬੋਰਡ। ਬਹੁਤ ਸਾਰੇ ਮੇਰੇ ਦੋਸਤ ਜਿਹੜੇ ਨੇ ਉਹ ਇਨਸਕ੍ਰਿਪਟ ਕੀਬੋਰਡ ਇਹ ਵਰਡ ਜੋ ਲਿਖਤਾ ਉਹਨੂੰ ਲੈ ਕੇ ਕਨਫਿਊਜ਼ ਹੋ ਗਏ ਨੇ, ਇਹ ਪਤਾ ਨਹੀਂ ਕੀ ਚੀਜ਼ ਹੈ ਨਵੀਂ। ਦੋਸਤੋ, ਇਨਸਕ੍ਰਿਪਟ ਦਾ ਪੂਰਾ ਜਿਹੜਾ ਨਾਮ ਹੈ ਉਹ ਹੈ ਇੰਡੀਅਨ ਸਕ੍ਰਿਪਟ ਕੀਬੋਰਡ ਔਰ ਇਹਦੇ ਨਾਮ ਤੋਂ ਹੀ ਜਿਵੇਂ ਕਿ ਆਪਾਂ ਨੂੰ ਕਲੀਅਰ ਹੁੰਦਾ ਕਿ ਇੰਡੀਅਨ ਸਕ੍ਰਿਪਟ ਯਾਨੀ ਕਿ ਇੰਡੀਅਨ ਲੈਂਗੁਏਜ ਦੇ ਲਈ ਜੋ ਕੀਬੋਰਡ ਜੋ ਲੇਆਊਟ ਬਣਾਈ ਗਈ ਹੈ ਉਹਨੂੰ ਇੰਡੀਅਨ ਸਕ੍ਰਿਪਟ ਕੀਬੋਰਡ ਕਹਿੰਦੇ ਨੇ। ਵੈਸੇ ਇਹ ਕੀਬੋਰਡ ਜਿਹੜੇ 101 ਕੀ ਦਾ ਨਾਰਮਲ ਕੀਬੋਰਡ ਆਉਂਦਾ ਉਸਨੂੰ ਆਪਾਂ ਉਹਦੇ ਵਿੱਚ ਜਿਹੜੀ ਪੰਜਾਬੀ ਟਾਈਪਿੰਗ ਕਰਨੀ ਹੈ ਉਹਦਾ ਜਿਹੜਾ ਲੇਆਊਟ ਹੋਏਗਾ ਉਹਨੂੰ ਆਪਾਂ ਇਨਸਕ੍ਰਿਪਟ ਕੀਬੋਰਡ ਕਿਹਾ ਗਿਆ। ਇਹਦੇ ਵਿੱਚ ਕੋਈ ਜ਼ਿਆਦਾ ਕਨਫਿਊਜ਼ ਹੋਣ ਦੀ ਜ਼ਰੂਰਤ ਨਹੀਂ ਹੈ। ਰਾਵੀ ਫੌਂਟ ਦੇ ਨਾਲ ਜੋ ਟਾਈਪਿੰਗ ਤੁਸੀਂ ਕਰ ਰਹੇ ਹੋ ਆਲਰੇਡੀ ਉਹ ਇਨਸਕ੍ਰਿਪਟ ਕੀਬੋਰਡ ਹੀ ਹੈ। ਵੈਸੇ ਅਗਰ ਮੈਂ ਇਨਸਕ੍ਰਿਪਟ ਥੋੜ੍ਹਾ ਜਿਹਾ ਤੁਹਾਨੂੰ ਇਹਦੇ ਬਾਰੇ ਦੱਸ ਵੀ ਦੇਣਾ, ਇਨਸਕ੍ਰਿਪਟ ਕੀਬੋਰਡ ਦੇ ਵਿੱਚ ਕੀ ਹੁੰਦਾ ਹੈ ਕਿ ਜਿੰਨੀਆਂ ਵੀ ਇੰਡੀਅਨ ਲੈਂਗੁਏਜ ਨੇ ਉਹਦੇ ਵਿੱਚ ਲਗਾ ਮਾਤਰਾਵਾਂ ਔਰ ਜਿਹੜੇ ਅਕਸ਼ਰ ਨੇ ਵੱਖੋ ਵੱਖਰੇ ਹੁੰਦੇ ਨੇ, ਯਾਨੀ ਕਿ ਕੁਛ ਤਾਂ ਵੋਵਲਸ ਔਰ ਕੁਛ ਕੌਨਸਟੈਂਟ ਜਿਹੜੇ ਅਕਸ਼ਰ ਹੁੰਦੇ ਨੇ ਉਹਨਾਂ ਨੂੰ ਸੈਪਰੇਟ ਕੀਤਾ ਜਾਂਦਾ। ਜਿੰਨੇ ਵੀ ਵੋਵਲਸ ਨੇ, ਚਾਹੇ ਆਪਾਂ ਪੰਜਾਬੀ ਦੀ ਗੱਲ ਕਰੀਏ ਤਾਂ ਊੜਾ ਐੜਾ ਈੜੀ ਔਰ ਇਹਦੇ ਵਿੱਚ ਕੁਛ ਲਗਾ ਮਾਤਰਾਵਾਂ ਦੇ ਨਾਲ ਜਿਹਦੇ ਨਾਲ ਕੋਈ ਹੋਰ ਸਾਊਂਡ ਚੇਂਜ ਹੁੰਦੀ ਹੈ, ਉਹ ਸਾਰੀਆਂ ਜਿਹੜੀਆਂ ਹੈਗੀਆਂ ਨੇ ਉਹ ਲੈਫਟ ਹੈਂਡ ਸਾਈਡ 'ਤੇ ਹੁੰਦੀਆਂ ਨੇ ਕੀਬੋਰਡ ਦੇ ਔਰ ਜਿੰਨੇ ਵੀ ਕੌਨਸਟੈਂਟ ਅਕਸ਼ਰ ਨੇ ਉਹ ਸਾਰੇ ਦੇ ਸਾਰੇ ਰਾਈਟ ਹੈਂਡ ਸਾਈਡ 'ਤੇ ਕੀਬੋਰਡ 'ਤੇ ਹੁੰਦੇ ਨੇ ਔਰ ਤੁਸੀਂ ਉਹ ਚੀਜ਼ ਕੀਬੋਰਡ 'ਤੇ ਦੇਖ ਵੀ ਰਹੇ ਹੋ। ਸੋ ਇਨਸਕ੍ਰਿਪਟ ਵਾਲਾ ਡਾਊਟ ਤੁਹਾਡਾ ਕਲੀਅਰ ਹੋ ਗਿਆ। ਇਸ ਤੋਂ ਅੱਗੇ ਹੈ ਜਿਹਦੇ ਵਿੱਚ ਦੱਸਿਆ ਗਿਆ ਕਿ ਜਿਹੜੇ ਇਹ ਸਾਰੇ ਕਰੈਕਟਰ ਨੇ ਉਹ ਗੁਰਮੁਖੀ ਅਲਫਾਬੈਟ ਤੋਂ ਲਏ ਜਾਣਗੇ। ਗੁਰਮੁਖੀ ਅਲਫਾਬੈਟ ਕੀ ਇਹ ਚੀਜ਼ ਹੈ ਜੋ ਵੀ ਤੁਸੀਂ ਰਾਵੀ ਵਿੱਚ ਟਾਈਪ ਕਰਦੇ ਹੋ ਯੂਨੀਕੋਡ ਪ੍ਰਣਾਲੀ ਦੇ ਉੱਪਰ ਆਧਾਰਿਤ ਹੈ ਔਰ ਜਿਹੜੀ ਯੂਨੀਕੋਡ ਪ੍ਰਣਾਲੀ ਹੈ ਉਹਦੇ ਵਿੱਚ ਤਕਰੀਬਨ 1,36,755 ਕਰੈਕਟਰ ਨੇ ਔਰ ਉਹਨਾਂ ਸਾਰੇ ਕਰੈਕਟਰਸ ਦੇ ਵਿੱਚ ਇਹ ਸਾਰੇ ਜਿਹੜੀਆਂ ਵਰਡ ਦੀ ਲੈਂਗੁਏਜ ਨੇ ਉਹਨਾਂ ਨੂੰ ਉਹਦੇ ਵਿੱਚ ਫਿੱਟ ਕੀਤਾ ਹੋਇਆ ਹੈ। ਉਸ ਨੂੰ ਅਲੱਗ-ਅਲੱਗ ਬਲਾਕ ਦੇ ਵਿੱਚ ਡਿਵਾਈਡ ਕੀਤਾ ਜਾਂਦਾ ਔਰ ਉਹਦੇ ਵਿੱਚ ਜਿਹੜਾ ਗੁਰਮੁਖੀ ਬਲਾਕ ਹੈ ਉਹ 2560 ਤੋਂ ਲੈ ਕੇ 2687 ਤੱਕ ਯੂਨੀਕੋਡ ਪ੍ਰਣਾਲੀ ਦੇ ਵਿੱਚ ਆਉਂਦਾ ਹੈ। ਤੁਸੀਂ ਇਹਨਾਂ ਨੂੰ ਗੁਰਮੁਖੀ ਦੇ ਕੋਡ ਵੀ ਕਹਿ ਸਕਦੇ ਹੋ ਜਿਹੜੇ ਕਿ ਇੰਟਰਨਲੀ ਵਰਕ ਕਰਦੇ ਨੇ। ਸੋ ਚਲੋ ਆਪਾਂ ਇਸ ਦੀ ਡਿਟੇਲ ਵਿੱਚ ਨਹੀਂ ਜਾਵਾਂਗੇ, ਸਿਰਫ ਮੇਰਾ ਇਸ ਚੀਜ਼ ਨੂੰ ਸਮਝਾਉਣ ਦਾ ਤੁਹਾਡਾ ਮਕਸਦ ਇਹੀ ਸੀਗਾ ਕਿ ਗੁਰਮੁਖੀ ਅਲਫਾਬੈਟ ਦੀ ਜੋ ਗੱਲ ਕੀਤੀ ਗਈ ਹੈ ਉਹ ਕੀ ਚੀਜ਼ ਹੈ। ਇਸ ਤੋਂ ਅੱਗੇ ਨਾਲ ਹੀ ਇਹ ਵੀ ਆ ਰਿਹਾ ਕਿ ਗੁਰਮੁਖੀ ਐਂਡ ਇੰਗਲਿਸ਼ ਨੰਬਰ ਐਂਡ ਪੰਕਚੁਏਸ਼ਨ। ਸੋ ਇੱਥੇ ਦੋਸਤੋ ਇੱਕ ਮੈਂ ਤੁਹਾਨੂੰ ਗੱਲ ਥੋੜ੍ਹੀ ਜਿਹੀ ਹੋਰ ਦੱਸਣੀ ਚਾਹਾਂਗਾ ਕਿ ਗੁਰਮੁਖੀ ਦੇ ਅਲਫਾਬੈਟ ਤਾਂ ਆਪਾਂ ਟਾਈਪ ਕਰ ਹੀ ਰਹੇ ਹਾਂ, ਬਟ ਗੁਰਮੁਖੀ ਦੇ ਨੂਮੈਰਿਕ ਜਿਹੜੇ ਅਕਸ਼ਰ ਨੇ ਉਹਨਾਂ ਦੇ ਵੀ ਪ੍ਰੈਕਟਿਸ ਲਈ ਇੱਥੇ ਤੁਹਾਨੂੰ ਕਿਹਾ ਗਿਆ ਕਿ ਗੁਰਮੁਖੀ ਦੇ ਵਿੱਚ 1 2 ਜਿਵੇਂ ਆਪਾਂ ਟਾਈਪ ਕਰਦੇ ਹਾਂ ਉਹ ਵੀ ਤੁਹਾਨੂੰ ਪ੍ਰੈਕਟਿਸ ਉਹਦੀ ਕਰ ਲੈਣੀ ਚਾਹੀਦੀ ਹੈ।
ਪੰਕਚੁਏਸ਼ਨ ਤਾਂ ਤੁਸੀਂ ਸਾਰੇ ਯੂਜ਼ ਕਰਦੇ ਹੀ ਹੋ, ਸੋ ਉਹਦੇ ਵਿੱਚ ਤੁਹਾਨੂੰ ਪਤਾ ਹੈ ਕਿ ਕਿਹੜੇ ਸਾਈਨ ਨੂੰ ਤੁਸੀਂ ਕਿਵੇਂ ਪਾਉਣੇ ਹੋ। ਉਹਦੇ ਲਈ ਤੁਸੀਂ ਸਾਰੇ ਪਰਫੈਕਟ ਹੋ, ਵਧੀਆ ਤਰੀਕੇ ਨਾਲ ਕਰ ਰਹੇ ਹੋ। ਇਹਦੀ ਜਿਹੜੀ ਇਸ ਤੋਂ ਅਗਲੀ ਲਾਈਨ ਆ ਉਹਨੂੰ ਬੜੇ ਗੌਰ ਨਾਲ ਦੇਖਣ ਵਾਲੀ ਚੀਜ਼ ਹੈ, ਜਿਹਦੇ ਵਿੱਚ ਲਿਖਿਆ ਗਿਆ ਕਿ ਕੈਂਡੀਡੇਟਸ ਆਰ ਸਪੋਜ਼ ਟੂ ਟਾਈਪ ਦਾ ਟੈਕਸਟ ਐਗਜ਼ੈਕਟਲੀ ਐਜ਼ ਪ੍ਰੋਵਾਈਡਡ ਇਨ ਦਾ ਕੁਐਸਚਨ ਪੈਰਾਸ। ਸੋ ਇਹ ਛੋਟੀ ਜਿਹੀ ਲਾਈਨ ਦੇ ਵਿੱਚ ਬਹੁਤ ਵੱਡੀ ਗੱਲ ਇਹਨਾਂ ਵੱਲੋਂ ਦੱਸੀ ਗਈ ਹੈ। ਇਸ ਦੇ ਵਿੱਚ ਇਹੀ ਦੱਸਿਆ ਗਿਆ ਕਿ ਐਗਜ਼ੈਕਟਲੀ ਜੋ ਵੀ ਲਿਖਿਆ ਗਿਆ, ਚਾਹੇ ਉਹ ਗਲਤ ਹੈ ਚਾਹੇ ਉਹ ਸਹੀ ਹੈ, ਤੁਸੀਂ ਉਹੀ ਟਾਈਪ ਕਰਨਾ। ਇਸ ਲਾਈਨ ਨੂੰ ਸਮਝਾਉਣ ਦੇ ਲਈ ਮੈਂ ਥੋੜ੍ਹਾ ਜਿਹਾ ਵਰਕਆਊਟ ਕੀਤਾ ਹੈ। ਆਓ ਤੁਹਾਨੂੰ ਮੈਂ ਸਮਝਾਉਣਾ ਕਿ ਇਹਦੇ ਵਿੱਚ ਕੀ ਕਿਹਾ ਗਿਆ ਔਰ ਤੁਸੀਂ ਉਹਨੂੰ ਕੀ ਸਮਝਣਾ ਹੈ। ਇਸ ਨੂੰ ਸਮਝਣ ਲਈ ਬੜੀ ਸੌਖੀ ਜਿਹੀ ਗੱਲ ਹੈ ਕਿ ਮੈਂ ਕੁਝ ਟੈਕਸਟ ਨੇ ਜਿਹੜੇ ਨੈਟ ਤੋਂ ਕਾਪੀ ਕੀਤੇ ਨੇ। ਸਪੈਸ਼ਲੀ ਮੈਂ ਅਜੀਤ ਨਿਊਜ਼ਪੇਪਰ ਦੀ ਵੈਬਸਾਈਟ ਤੋਂ ਉਹਨਾਂ ਨੂੰ ਕਾਪੀ ਕੀਤਾ। ਤੁਸੀਂ ਉਹਨੂੰ ਜਾ ਕੇ ਖੁਦ ਵੀ ਦੇਖ ਸਕਦੇ ਹੋ ਕਿ ਇਸ ਦੇ ਵਿੱਚ ਜੋ ਚੱਚੇ ਦੇ ਪਹਿਲਾਂ ਜਿਹੜਾ ਕੌਮਾ ਪਾਇਆ ਹੋਇਆ ਬਿਲਕੁਲ ਉਹ ਸਟੇਟ ਕੌਮਾ ਹੈ। ਮੈਂ ਥੋੜ੍ਹਾ ਜ਼ੂਮ ਕਰਕੇ ਦਿਖਾ ਰਿਹਾ। ਇੱਕ ਕੌਮਾ ਹੁੰਦਾ ਹੈ ਉੱਪਰੋਂ ਮੁੜਿਆ ਔਰ ਥੱਲੇ ਨੂੰ ਆ ਰਿਹਾ। ਦੂਜਾ ਕੌਮਾ ਉੱਤੋਂ ਸ਼ੁਰੂ ਹੁੰਦਾ, ਥੱਲੇ ਨੂੰ ਆ ਕੇ ਉਹ ਮੁੜਿਆ ਹੁੰਦਾ ਹੈ। ਔਰ ਇਹ ਜਿਹੜਾ ਚੱਚੇ ਤੋਂ ਪਹਿਲਾ ਕੌਮਾ ਪਾਇਆ ਬਿਲਕੁਲ ਸਟੇਟ ਹੈ, ਨਾ ਤਾਂ ਇਹ ਉੱਪਰੋਂ ਮੁੜਿਆ ਔਰ ਨਾ ਹੀ ਇਹ ਥੱਲੋਂ ਮੁੜਿਆ। ਔਰ ਇਸੇ ਤਰ੍ਹਾਂ ਹੀ ਇਹ ਤੱਤੇ 'ਤੇ ਜਿਹੜਾ ਅੱਗੇ ਕੌਮਾ ਹੈ ਇਹ ਵੀ ਸੇਮ ਇਹੀ ਚੀਜ਼ ਹੈ। ਬਟ ਅਗਰ ਮੈਂ ਤੁਹਾਨੂੰ ਥੋੜ੍ਹਾ ਜਿਹਾ ਹੋਰ ਅੱਗੇ ਦਿਖਾਵਾਂ, ਇੱਕ ਇਹ ਨਿਊਜ਼ ਸੀ ਜਿਹੜੀ ਮੈਂ ਕਾਪੀ ਕੀਤੀ ਹੈ। ਇਹਦੇ ਵਿੱਚ ਚੱਚੇ ਦੇ ਜਿਹੜਾ ਅੱਗੇ ਕੌਮਾ ਲਾਇਆ ਉੱਪਰੋਂ ਮੁੜਿਆ ਹੋਇਆ ਥੱਲੇ ਨੂੰ ਆ ਰਿਹਾ ਹੋ। ਇਟ ਮੀਨਸ ਅਗਰ ਤੁਹਾਨੂੰ ਚੱਚੇ ਦੇ ਅੱਗੇ ਕੌਮਾ ਜਾਂ ਤੱਤੇ ਦੇ ਅੱਗੇ ਇਸ ਤਰ੍ਹਾਂ ਦਾ ਕੌਮਾ ਦਿਖਾਈ ਦਿੰਦਾ ਹੈ, ਤੁਸੀਂ ਆਪਣੇ ਮਾਈਂਡ ਨੂੰ ਇੱਕ ਜਗ੍ਹਾ 'ਤੇ ਸੈੱਟ ਨਹੀਂ ਕਰਨਾ। ਜਿਵੇਂ ਤੁਹਾਨੂੰ ਸਾਹਮਣੇ ਦਿਖਾਈ ਦੇ ਰਿਹਾ, ਅਗਰ ਸਟੇਟ ਹੈ ਤਾਂ ਸਟੇਟ ਪਾਉਣਾ ਹੈ, ਉੱਪਰੋਂ ਮੁੜਿਆ ਤਾਂ ਉੱਪਰੋਂ ਮੁੜਿਆ ਪਾਉਣਾ, ਥੱਲੋਂ ਮੁੜਿਆ ਤਾਂ ਥੱਲੋਂ ਮੁੜੇ ਵਾਲਾ ਸੇਮ ਉਹੀ ਪਾਉਣਾ। ਸੋ ਤੁਸੀਂ ਆਪਣੇ ਮਾਈਂਡ ਨੂੰ ਉੱਥੇ ਬੰਦ ਕਰ ਦੇਣਾ। ਸਿਰਫ ਤੁਹਾਡੀਆਂ ਅੱਖਾਂ ਚੱਲਣਗੀਆਂ ਔਰ ਤੁਹਾਡੇ ਹੱਥ ਚੱਲਣਗੇ, ਤਾਂ ਹੀ ਤੁਸੀਂ ਟੈਸਟ ਨੂੰ ਕਲੀਅਰ ਕਰ ਪਾਓਗੇ। ਸੋ ਛੋਟੀ ਜਿਹੀ ਚੀਜ਼ ਦੇ ਵਿੱਚ ਮੈਂ ਸਿਰਫ ਇਹੀ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਐਗਜ਼ੈਕਟਲੀ ਜੋ ਲਿਖਿਆ ਤੁਸੀਂ ਸਿਰਫ ਉਹੀ ਕਾਪੀ ਮਾਰਨਾ ਹੈ। ਆਪਣਾ ਦਿਮਾਗ ਨਹੀਂ ਲਗਾਉਣਾ ਕਿ ਚੱਚਾ ਇੱਥੇ ਇੱਦਾਂ ਪਾਇਆ ਔਰ ਮੈਂ ਪ੍ਰੈਕਟਿਸ ਦੇ ਵਿੱਚ ਇੱਦਾਂ ਪਾ ਰਿਹਾ ਸੀ ਵੀ ਇਹ ਸਹੀ ਹੋਗਾ। ਕੁਛ ਨਹੀਂ ਸੋਚਣਾ, ਜੋ ਲਿਖਿਆ ਬਸ ਉਹਨੂੰ ਉੱਦਾਂ ਹੀ ਲਿਖਣਾ। ਸੋ ਮੈਨੂੰ ਲੱਗਦਾ ਕਿ ਤੁਹਾਨੂੰ ਇਹ ਗੱਲ ਬਿਲਕੁਲ ਕਲੀਅਰ ਹੋ ਗਈ ਹੋਏਗੀ ਕਿ ਜੋ ਮੈਂ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਇਸ ਦੇ ਵਿੱਚ। ਆਓ ਆਪਾਂ ਅੱਗੇ ਚੱਲਦੇ ਹਾਂ ਹੋਰ ਅਗਲੀਆਂ ਇੰਸਟਰਕਸ਼ਨ ਦੇ ਵਿੱਚ। ਅਗਲੀ ਇੰਸਟਰਕਸ਼ਨ ਇਹੀ ਹੈ ਕਿ ਪੰਜਾਬੀ ਔਰ ਇੰਗਲਿਸ਼ ਦਾ ਜਿਹੜਾ ਟਾਈਪਿੰਗ ਟੈਸਟ ਆ 10-10 ਮਿੰਟ ਦਾ ਹੋਏਗਾ। ਸੋ ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਔਰ ਇਹਨਾਂ ਟੈਸਟ ਦੇ ਵਿੱਚ 5 ਮਿੰਟ ਦਾ ਤੁਹਾਨੂੰ ਇੰਟਰਵਲ ਮਿਲੇਗਾ, 5 ਮਿੰਟ ਦੀ ਬ੍ਰੇਕ ਮਿਲੇਗੀ। ਤੁਸੀਂ ਥੋੜ੍ਹਾ ਜਿਹਾ ਆਪਣੇ ਆਪ ਨੂੰ ਰਿਲੈਕਸ ਕਰ ਸਕਦੇ ਹੋ। 6 ਨੰਬਰ ਪੁਆਇੰਟ ਵੀ ਬਹੁਤ ਹੀ ਧਿਆਨ ਦੇ ਨਾਲ ਸਮਝਣ ਵਾਲਾ ਹੈ। ਇਹਦੇ ਵਿੱਚ ਕੀ ਲਿਖਿਆ ਗਿਆ ਕਿ ਜਿਹੜੀ ਤੁਹਾਡੀ ਗ੍ਰੋਸ ਟਾਈਪਿੰਗ ਸਪੀਡ ਆ 30 ਦੀ ਹੋਣੀ ਚਾਹੀਦੀ ਹੈ। 30 ਵਰਡ ਪਰ ਮਿੰਟ, ਪੰਜਾਬੀ ਦੀ ਔਰ ਇੰਗਲਿਸ਼ ਦੀ ਵੀ। ਔਰ ਜਿਹਦੇ ਵਿੱਚ 8% ਜਿਹੜੀਆਂ ਤੁਹਾਡੀਆਂ ਗਲਤੀਆਂ ਨੇ ਉਹ ਮਾਫ ਹੋਣਗੀਆਂ। ਔਰ ਤੁਹਾਡੀ ਜਿਹੜੀ ਐਕੂਰੇਸੀ ਹੈ ਉਹ 92% ਆਉਣੀ ਚਾਹੀਦੀ ਹੈ। ਦੋਸਤੋ ਸਪੀਡ ਦੀ ਕੈਲਕੂਲੇਸ਼ਨ ਲਈ ਵੀ ਮੈਂ ਤੁਹਾਡੇ ਲਈ ਇੱਕ ਵਰਕਆਊਟ ਕਰਕੇ ਰੱਖਿਆ, ਜਿਹਦੇ ਵਿੱਚ ਬਹੁਤ ਹੀ ਕਲੀਅਰ ਤੁਹਾਨੂੰ ਸਾਰਾ ਕੁਝ ਹੋ ਜਾਏਗਾ ਕਿ ਸਪੀਡ ਕਿਸ ਤਰੀਕੇ ਨਾਲ ਕੈਲਕੂਲੇਟ ਹੋ ਰਹੀ ਹੈ। ਪਰ ਉਸ ਤੋਂ ਪਹਿਲਾਂ ਆਪਾਂ ਇਹਨਾਂ ਇੰਸਟਰਕਸ਼ਨ ਨੂੰ ਥੋੜ੍ਹਾ ਜਿਹਾ ਦੇਖ ਲਈਏ। ਅੱਗੇ ਜਿਵੇਂ ਵੀਡੀਓ ਵਿੱਚ ਜਾਵਾਂਗੇ ਤੁਹਾਨੂੰ ਸਪੀਡ ਕੈਲਕੂਲੇਸ਼ਨ ਦਾ ਪਤਾ ਲੱਗ ਜਾਏਗਾ। ਬਟ ਜਿਹੜੀਆਂ ਚੀਜ਼ਾਂ ਇੱਥੇ ਧਿਆਨ ਰੱਖਣ ਵਾਲੀਆਂ ਨੇ, ਪਹਿਲਾਂ ਇੱਕ ਵਾਰੀ ਤੁਸੀਂ ਉਹਨਾਂ ਨੂੰ ਸੁਣੋ। ਗ੍ਰੋਸ ਸਪੀਡ 30 ਮੀਨ ਕਿ ਤੁਹਾਨੂੰ ਸਭ ਤੋਂ ਪਹਿਲੀ ਜਿਹੜੀ ਕੰਡੀਸ਼ਨ ਇਹੀ ਹੈ ਕਿ ਤੁਸੀਂ 300 ਵਰਡ ਉੱਥੇ ਪੂਰਾ ਕਰਨਾ ਹੈ। ਔਰ ਅਗਰ ਤੁਹਾਡਾ 300 ਵਰਡ ਉੱਥੇ ਪੂਰਾ ਨਹੀਂ ਹੁੰਦਾ ਤਾਂ ਤੁਹਾਡਾ ਜਿਹੜਾ ਪੇਪਰ ਆ ਉਦੋਂ ਅੱਗੇ ਚੈੱਕ ਹੀ ਨਹੀਂ ਹੋਏਗਾ। ਇਟ ਮੀਨਸ ਪਹਿਲੀ ਕੰਡੀਸ਼ਨ 'ਤੇ ਹੀ ਤੁਸੀਂ ਡਿਸਕੁਆਲੀਫਾਈ ਹੋ ਜਾਓਗੇ। ਸੋ ਇਹਦੇ ਵਿੱਚ ਜਿਹੜੀ ਮੇਨ ਚੀਜ਼ ਤੁਹਾਨੂੰ ਧਿਆਨ 'ਚ ਰੱਖਣ ਵਾਲੀ ਹੈ ਕਿ ਪਹਿਲਾਂ 30 ਦੀ ਜਿਹੜੀ ਸਪੀਡ ਦੇ ਨਾਲ ਤੁਸੀਂ ਵਰਡ ਜਾਂ ਜੋ ਪੈਰਾਗ੍ਰਾਫ ਲਿਖਿਆ ਉਹਨੂੰ ਪੂਰਾ ਕਰਨਾ ਹੈ। ਔਰ ਉਸ ਤੋਂ ਬਾਅਦ ਅਗਰ ਤੁਹਾਡੇ 300 ਵਰਡ ਜਿਹੜੇ ਪੂਰੇ ਨੇ ਫਿਰ ਹੀ ਉਹਦੀਆਂ ਜਿਹੜੀਆਂ ਮਿਸਟੇਕਸ ਕਾਊਂਟ ਹੋਣਗੀਆਂ। ਔਰ ਮਿਸਟੇਕਸ ਵੀ ਕਿਵੇਂ ਕਾਊਂਟ ਹੋਣੀਆਂ ਉਹਦੇ ਲਈ ਮੈਂ ਤੁਹਾਡੇ ਲਈ ਵਰਕਆਊਟ ਅੱਗੇ ਬਣਾ ਰੱਖਿਆ, ਉਹ ਵੀ ਤੁਹਾਨੂੰ ਦੱਸੂਗਾ। ਸੋ ਅਗਰ ਤੁਸੀਂ 300 ਵਰਡ ਲਿਖਦੇ ਹੋ 8% ਗਲਤੀਆਂ ਮਾਫ, ਯਾਨੀ ਕਿ 24 ਗਲਤੀਆਂ ਤੁਹਾਡੀਆਂ ਮਾਫ ਨੇ। ਔਰ ਤੁਹਾਡੀ ਜਿਹੜੀ ਐਕੂਰੇਸੀ ਅਗਰ 92% ਹੈ ਤਾਂ ਤੁਹਾਡਾ ਟਾਈਪਿੰਗ ਟੈਕਸਟ ਉਹ ਕਲੀਅਰ ਹੋਏਗਾ। ਅਗਰ ਤੁਸੀਂ ਇਸ ਐਕੂਰੇਸੀ ਨੂੰ ਮੇਨਟੇਨ ਨਹੀਂ ਕਰਦੇ ਤਾਂ ਤੁਸੀਂ ਉਸ ਪੇਪਰ ਵਿੱਚੋਂ ਡਿਸਕੁਆਲੀਫਾਈ ਵੀ ਹੋ ਸਕਦੇ ਹੋ। 6 ਨੰਬਰ ਪੁਆਇੰਟ ਵਿੱਚ ਇੰਨਾ ਹੀ। ਇਸ ਦੇ ਲਈ ਬਹੁਤ ਕੁਝ ਜਿਹੜਾ ਸਿੱਖਣ ਵਾਲਾ ਵੀਡੀਓ ਵਿੱਚ ਅੱਗੇ ਜਾ ਕੇ ਹੈ। ਜਿਵੇਂ ਤੁਸੀਂ ਵੀਡੀਓ ਨੂੰ ਅੱਗੇ ਜਾਂਦੇ ਰਹੋਗੇ ਤੁਹਾਡੀ ਨੌਲੇਜ ਉਨੀ ਹੀ ਜ਼ਿਆਦਾ ਹੋਰ ਵੱਧਦੀ ਜਾਏਗੀ ਇਸ ਨੋਟੀਫਿਕੇਸ਼ਨ ਨੂੰ ਲੈ ਕੇ। 7 ਨੰਬਰ ਪੁਆਇੰਟ ਦੇ ਵਿੱਚ ਦੱਸਿਆ ਗਿਆ ਕਿ ਸਪੇਸ ਨੂੰ ਤੁਸੀਂ ਬੜੇ ਧਿਆਨ ਦੇ ਨਾਲ ਪਾਉਣਾ। ਪੰਕਚੁਏਸ਼ਨ ਜੋ ਵੀ ਤੁਸੀਂ ਮਾਰਕਸ ਪਾਓਗੇ ਉਹਨੂੰ ਬੜੇ ਧਿਆਨ ਦੇ ਨਾਲ ਪਾਉਣਾ ਹੈ। ਔਰ ਪੰਕਚੁਏਸ਼ਨ ਮਾਰਕ ਦੇ ਵਿੱਚ ਅਗਰ ਤੁਹਾਡੀ ਸਪੇਸ ਵੀ ਗਲਤ ਆ ਤਾਂ ਉਹ ਵੀ ਇੱਕ ਐਰਰ ਮੰਨੀ ਜਾਏਗੀ। ਖਾਸ ਕਰਕੇ ਅਗਰ ਪੰਜਾਬੀ ਲੈਂਗੁਏਜ ਦੇ ਵਿੱਚ ਗੱਲ ਕਰੀਏ, ਜਿੰਨੀਆਂ ਵੀ ਲਗਾ ਮਾਤਰਾਵਾਂ ਨੇ ਜਾਂ ਕੋਈ ਹਾਫ ਕਰੈਕਟਰ ਆਪਾਂ ਪਾਉਣੇ ਨੇ ਉਹ ਬਿਲਕੁਲ ਪ੍ਰੋਪਰ ਪੋਜੀਸ਼ਨ 'ਤੇ ਹੋਣੇ ਚਾਹੀਦੇ ਨੇ। ਅਗਰ ਮੈਂ ਛੋਟੀ ਜਿਹੀ ਐਗਜ਼ਾਮਪਲ ਦੇਵਾਂ ਕਿ ਤੁਸੀਂ ਕਿਸੇ ਅਕਸ਼ਰ 'ਤੇ ਲਾਮਾ ਪਾਈ ਹੈ ਔਰ ਗਲਤੀ ਨਾਲ ਤੁਹਾਡੇ ਤੋਂ ਉਹੀ ਲਾਮਾ ਵਾਲਾ ਜਿਹੜਾ ਬਟਨ ਦੁਬਾਰਾ ਦਬਾਇਆ ਗਿਆ ਤਾਂ ਉਹ ਇੱਕ ਮਿਸਟੇਕ ਮੰਨੀ ਜਾਣੀ ਹੈ। ਈਵਨ ਕਿ ਜੇ ਤੁਸੀਂ ਕਿਸੇ ਕਰੈਕਟਰ ਨੂੰ ਸਕਿਪ ਕਰ ਦਿੰਦੇ ਹੋ ਤਾਂ ਉਹ ਵੀ ਤੁਹਾਡੀ ਜਿਹੜੀ ਗਲਤੀ ਮੰਨੀ ਜਾਏਗੀ। ਅਗਰ ਤੁਸੀਂ ਆਪਣੇ ਵੱਲੋਂ ਕੋਈ ਨਵਾਂ ਕਰੈਕਟਰ ਐਡ ਕਰ ਦਿੰਦੇ ਹੋ ਜਾਂ ਕੋਈ ਵਰਡ ਐਡ ਕਰ ਦਿੰਦੇ ਹੋ ਉਹ ਵੀ ਤੁਹਾਡੀ ਗਲਤੀ ਮੰਨੀ ਜਾਏਗੀ। ਸੋ ਇਹ ਕਿਹੜੀ ਚੀਜ਼ ਦੀ ਕਿੰਨੀ ਗਲਤੀ ਹੋਣੀ ਆ ਉਹ ਵੀ ਆਪਾਂ ਅੱਗੇ ਜਾ ਕੇ ਸਿੱਖਦੇ ਹਾਂ।
7 ਨੰਬਰ ਪੁਆਇੰਟ ਵਿੱਚ ਫਿਲਹਾਲ ਇਹੀ ਹੈ ਕਿ ਤੁਸੀਂ ਜੋ ਵੀ ਲਿਖਿਆ ਹੈ, ਉਹਦੇ ਵਿੱਚ ਜਿਹੜੀ ਸਪੇਸਿੰਗ ਆ ਉਹ ਪ੍ਰੋਪਰ ਦੇਣੀ ਹੈ। ਬਟ ਉਸ ਦਾ ਵੀ ਤੁਹਾਨੂੰ ਮੈਂ ਇੱਕ ਛੋਟੀ ਜਿਹੀ ਐਗਜ਼ਾਮਪਲ ਦਿੰਦਾ ਕਿ ਪ੍ਰੋਪਰ ਸਪੇਸਿੰਗ ਕਿਸ ਤਰੀਕੇ ਨਾਲ, ਛੋਟਾ ਜਿਹਾ ਵਰਕਆਊਟ ਉਹਦੇ ਲਈ ਵੀ ਤੁਹਾਡੇ ਲਈ ਕੀਤਾ ਹੋਇਆ। ਜਿਵੇਂ ਕਿ ਆਪਾਂ ਨੂੰ ਸਕਰੀਨ ਤੇ ਦਿਖਾਈ ਦੇ ਰਿਹਾ ਹੈ ਕਿ ਨਵੀਂ ਦਿੱਲੀ ਤੋਂ ਬਾਅਦ ਕੌਮਾ ਬਿਨਾਂ ਸਪੇਸ ਤੋਂ, ਅਗਰ ਤੁਸੀਂ ਇੱਥੇ ਕੌਮੇ ਤੋਂ ਪਹਿਲਾਂ ਸਪੇਸ ਪਾਉਂਦੇ ਹੋ ਤੁਹਾਡੀ ਉਹ ਮਿਸਟੇਕ ਹੈ। ਕੌਮੇ ਤੋਂ ਬਾਅਦ ਸਪੇਸ ਦੇਣੀ ਹੈ, ਅਗਰ ਤੁਸੀਂ ਇਹ ਸਪੇਸ ਵੀ ਨਹੀਂ ਦਿੰਦੇ ਤਾਂ ਵੀ ਤੁਹਾਡੀ ਮਿਸਟੇਕ ਹੈ। ਅੱਗੇ 23 ਜੁਲਾਈ ਔਰ ਬ੍ਰੈਕਟ ਸ਼ੁਰੂ ਹੈ, ਬ੍ਰੈਕਟ ਸ਼ੁਰੂ ਹੋਣ ਤੋਂ ਬਾਅਦ ਕੋਈ ਸਪੇਸ ਨਹੀਂ ਹੈ, ਉਪਮਾ ਉੱਦਾਂ ਹੀ ਲਿਖਣਾ। ਅਗਰ ਤੁਸੀਂ ਇੱਥੇ ਵੀ ਸਪੇਸ ਦਿੰਦੇ ਹੋ ਤਾਂ ਉਹ ਵੀ ਮਿਸਟੇਕ ਹੈ। ਸੋ ਸਿਰਫ ਇਹਦੇ ਵਿੱਚ ਇਹੀ ਦੱਸਣ ਵਾਲੀ ਗੱਲ ਹੈ ਕਿ ਜੋ ਲਿਖਿਆ ਜਿਵੇਂ ਲਿਖਿਆ ਉਵੇਂ ਹੀ ਲਿਖਣਾ। ਆਪਣੇ ਵੱਲੋਂ ਬਿਲਕੁਲ ਵੀ ਤੁਸੀਂ ਮਾਈਂਡ ਇੰਪਲੀਮੈਂਟ ਨਹੀਂ ਕਰਨਾ। ਜੋ ਹੈ ਚਾਹੇ ਉਹ ਸਹੀ ਹੈ ਚਾਹੇ ਉਹ ਗਲਤ ਆ, ਜੋ ਹੈ ਸੋ ਹੈ ਉਵੇਂ ਹੀ ਲਿਖਣਾ। ਸੋ ਮੈਨੂੰ ਉਮੀਦ ਹੈ ਕਿ ਤੁਹਾਨੂੰ ਪੁਆਇੰਟ ਨੰਬਰ 7 ਵੀ ਕਲੀਅਰ ਹੋ ਗਿਆ ਹੋਵੇਗਾ। ਸੋ 8 ਨੰਬਰ ਵਿੱਚ ਇਹੀ ਦੱਸਿਆ ਗਿਆ ਕਿ ਉਸ ਕੀਬੋਰਡ ਦੇ ਵਿੱਚ ਜਿਹੜੀਆਂ ਕੀਜ਼ ਦੀ ਜ਼ਰੂਰਤ ਤੁਹਾਨੂੰ ਨਹੀਂ ਹੈ ਉਹਨਾਂ ਨੂੰ ਡਿਸੇਬਲ ਕਰ ਦਿੱਤਾ ਜਾਏਗਾ। 9 ਨੰਬਰ ਦੇ ਵਿੱਚ ਇਹ ਹੈ ਕਿ ਜਿਹੜਾ ਡੈਮੋ ਸੌਫਟਵੇਅਰ ਹੈ ਜਾਂ ਡੈਮੋ ਟੈਸਟ ਆ ਉਹ 10 ਦਿਨ ਪਹਿਲਾਂ ਆਪਣੇ ਕੋਲੇ ਵੈਬਸਾਈਟ ਤੇ ਅਵੇਲੇਬਲ ਹੋ ਜਾਏਗਾ ਔਰ ਉਹਨਾਂ ਨੂੰ ਐਕਸੈਸ ਕਰਨ ਦੇ ਲਈ ਤੁਹਾਨੂੰ ਲੌਗਇਨ ਪਾਸਵਰਡ ਦੀ ਜ਼ਰੂਰਤ ਹੈ। ਕੈਂਡੀਡੇਟਸ ਨੂੰ ਅਗਰ ਐਗਜ਼ਾਮ ਦੇ ਵਿੱਚ ਵੀ ਦਿੰਦੇ ਨੇ ਤਾਂ ਉੱਥੇ ਵੀ ਲੌਗਇਨ ਪਾਸਵਰਡ ਦੇ ਨਾਲ ਤੁਸੀਂ ਉਹ ਟੈਸਟ ਆਪਣਾ ਦੇ ਸਕਦੇ ਹੋ। 11 ਨੰਬਰ ਦੇ ਵਿੱਚ ਇਹੀ ਹੈ ਕਿ ਟਾਈਪਿੰਗ ਟੈਸਟ ਤੋਂ ਪਹਿਲਾਂ ਜੋ ਤੁਹਾਨੂੰ ਇੰਸਟਰਕਸ਼ਨ ਉਸ ਐਗਜ਼ਾਮੀਨੇਸ਼ਨ ਟਾਈਮ ਤੇ ਦਿੱਤੀਆਂ ਜਾਣਗੀਆਂ ਉਹਨਾਂ ਨੂੰ ਤੁਸੀਂ ਰੀਡ ਕਰਨਾ। ਸੋ ਉਹ ਤੁਸੀਂ ਰੀਡ ਕਰ ਹੀ ਲਓਗੇ। ਮੈਨੂੰ ਉਮੀਦ ਹੈ ਕਿ ਉਹ 'ਚ ਕੋਈ ਦੱਸਣ ਦੀ ਤੁਹਾਨੂੰ ਗੱਲ ਜ਼ਰੂਰਤ ਨਹੀਂ ਹੈ। 12 ਨੰਬਰ 'ਚ ਇਹ ਹੈ ਕਿ ਤੁਸੀਂ ਐਗਜ਼ਾਮੀਨੇਸ਼ਨ ਸੈਂਟਰ ਵਿੱਚ ਟਾਈਮ ਨਾਲ ਪਹੁੰਚਣਾ, ਐਡਮਿਟ ਕਾਰਡ ਲੈ ਕੇ ਜਾਣਾ, ਜੋ ਤੁਹਾਡਾ ਟਾਈਮ ਦਿੱਤਾ ਉਸੇ ਟਾਈਮ ਤੇ ਪਹੁੰਚਣਾ। ਲੇਟ ਪਹੁੰਚਦੇ ਹੋ ਤਾਂ ਤੁਹਾਨੂੰ ਦੁਬਾਰਾ ਮੌਕਾ ਨਹੀਂ ਮਿਲੇਗਾ। ਬਹੁਤ ਕਾਮਨ ਗੱਲਾਂ ਨੇ, ਇਹਨਾਂ 'ਚ ਮੈਨੂੰ ਲੱਗਦਾ ਕੋਈ ਡਿਸਕਸ ਦੀ ਆਪਾਂ ਨੂੰ ਜ਼ਰੂਰਤ ਨਹੀਂ ਹੈ। ਤੋ ਰਿਜ਼ਲਟ ਆ ਜਿਹੜਾ ਉਹ 1 ਹਫ਼ਤੇ ਦੇ ਵਿੱਚ ਵੋਟ ਵੱਲੋਂ ਪਾ ਦਿੱਤਾ ਜਾਏਗਾ। ਜੋ ਵੀ ਕੈਂਡੀਡੇਟਸ ਨੇ ਉਹ ਕੁਆਲੀਫਾਈ ਕਰਨਗੇ ਇਸ ਟਾਈਪਿੰਗ ਟੈਸਟ ਨੂੰ। ਤਾਂ ਦੋਸਤੋ ਹੁਣ ਆਪਾਂ ਸਿੱਖਾਂਗੇ, ਸਮਝਾਂਗੇ, ਪੜ੍ਹਾਂਗੇ ਟਾਈਪਿੰਗ ਸਪੀਡ ਰਿਲੇਟਡ ਜੋ ਇੰਸਟਰਕਸ਼ਨਸ ਬੋਰਡ ਵੱਲੋਂ ਜਾਰੀ ਕੀਤੀਆਂ ਗਈਆਂ ਨੇ। ਇਹਨਾਂ ਇੰਸਟਰਕਸ਼ਨਸ ਨੂੰ ਤੁਸੀਂ ਬਹੁਤ ਹੀ ਧਿਆਨ ਦੇ ਨਾਲ ਦੇਖਣਾ ਕਿਉਂਕਿ ਜੋ ਕੁਝ ਇਹਨਾਂ ਇੰਸਟਰਕਸ਼ਨ ਵਿੱਚ ਮੈਂ ਤੁਹਾਨੂੰ ਦੱਸਣ ਜਾ ਰਿਹਾ ਉਸੇ ਦੇ ਉੱਪਰ ਹੀ ਸਾਰੇ ਦਾ ਸਾਰਾ ਤੁਹਾਡਾ ਟਾਈਪਿੰਗ ਟੈਸਟ ਡਿਪੈਂਡ ਕਰੇਗਾ। ਤੁਸੀਂ ਕਿੱਥੇ ਗਲਤੀ ਕਰ ਰਹੇ ਹੋ, ਕਿਸ ਤਰ੍ਹਾਂ ਉਸ ਗਲਤੀ ਤੋਂ ਬਚਣਾ ਹੈ, ਕਿਹੜੀ ਚੀਜ਼ ਕਰਨੀ ਹੈ ਟਾਈਪਿੰਗ ਦੇ ਦੌਰਾਨ, ਕਿਹੜੀ ਨਹੀਂ ਕਰਨੀ। ਜੋ ਇੰਸਟਰਕਸ਼ਨਸ ਆਪਾਂ ਪਹਿਲਾਂ ਪੜ੍ਹੀਆਂ ਸੀ ਉਹ ਨਾਰਮਲ ਇੰਸਟਰਕਸ਼ਨ ਸੀਗੀਆਂ ਜੋ ਕਿ ਐਗਜ਼ਾਮ ਲਈ ਹੁੰਦੀਆਂ ਨੇ, ਬਟ ਜੋ ਇੰਸਟਰਕਸ਼ਨ ਹੁਣ ਤੁਹਾਨੂੰ ਮੈਂ ਦੱਸਣ ਜਾ ਰਿਹਾ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਨੇ। ਇਹਨਾਂ ਨੂੰ ਬੜੇ ਧਿਆਨ ਦੇ ਨਾਲ ਸੁਣਨਾ। ਅਗਰ ਤੁਸੀਂ ਹੁਣ ਥੋੜ੍ਹਾ ਜਿਹਾ ਬੋਰ ਫੀਲ ਕਰ ਰਹੇ ਹੋ ਕਿਉਂਕਿ ਪਹਿਲਾਂ ਵਾਲੀ ਜਿੰਨੀ ਵੀਡੀਓ ਪਲੇ ਹੋਈ ਹੈ ਕਾਫੀ ਲੰਬੀ ਚਲੀ ਗਈ ਸੀ, ਤਾਂ ਤੁਸੀਂ ਇਹਨੂੰ ਬ੍ਰੇਕ ਦਿਓ, ਕੁਝ ਟਾਈਮ ਬਾਅਦ ਇਹਨਾਂ ਨੂੰ ਸੁਣਿਓ ਤਾਂ ਕਿ ਅੱਛੇ ਤਰੀਕੇ ਦੇ ਨਾਲ ਤੁਹਾਨੂੰ ਉਹ ਚੀਜ਼ ਸਮਝ ਆ ਜਾਏਗੀ। ਤਾਂ ਚਲੋ ਸ਼ੁਰੂ ਕਰਦੇ ਹਾਂ ਤੁਹਾਨੂੰ ਇਹਦੇ ਬਾਰੇ ਵੀ ਪੂਰੀ ਦੀ ਪੂਰੀ ਡਿਟੇਲ ਦੇਣ ਦੀ। ਟਾਈਪਿੰਗ ਦੇ ਵਿੱਚ ਤੁਹਾਡਾ ਜਿਹੜਾ ਵਰਡ ਕਾਊਂਟ ਹੋਏਗਾ ਉਹ ਹੋਏਗਾ 5 ਅੱਖਰਾਂ ਦਾ, ਜਿਹਦੇ ਵਿੱਚ ਸਪੇਸ ਔਰ ਪੰਕਚੁਏਸ਼ਨ ਮਾਰਕ ਵੀ ਇਨਕਲੂਡ ਹੋਏਗਾ। ਇਸ ਦਾ ਮਤਲਬ ਇਹੀ ਹੈ ਕਿ ਤੁਸੀਂ 300 ਵਰਡ ਨਹੀਂ ਟਾਈਪ ਕਰਨੇ ਉੱਥੇ, 300 × 5 ਯਾਨੀ ਕਿ 1500 ਕਰੈਕਟਰ ਟਾਈਪ ਕਰਨੇ ਆ ਤੁਸੀਂ ਉੱਥੇ। ਮੇਰੀ ਗੱਲ ਸਮਝਣ ਦੀ ਕੋਸ਼ਿਸ਼ ਕਰਿਓ। ਤੁਸੀਂ ਉੱਥੇ 300 ਵਰਡ ਨਹੀਂ ਟਾਈਪ ਕਰਨੇ, 1500 ਕਰੈਕਟਰ ਟਾਈਪ ਕਰਨੇ ਆ ਜਿਹਦੇ ਵਿੱਚ ਸਪੇਸ ਪੰਕਚੁਏਸ਼ਨ ਤੇ ਤੁਹਾਡੇ ਜਿਹੜੇ ਅਕਸ਼ਰ ਆਉਣਗੇ। ਇਸ ਦੀ ਮੈਂ ਤੁਹਾਨੂੰ ਪੂਰੀ ਡਿਟੇਲ ਹੀ ਦੇਵਾਂਗਾ, ਕੁਝ ਟਾਈਮ ਵੇਟ ਕਰੋ। ਨੰਬਰ 2 ਤੇ ਕੀ ਹੈ ਕਿ ਜਦੋਂ ਤੁਸੀਂ ਟਾਈਪਿੰਗ ਟੈਸਟ ਦੇਵੋਗੇ ਸਕਰੀਨ ਦੇ ਉੱਪਰ ਤੁਹਾਨੂੰ ਸਿਰਫ ਔਰ ਸਿਰਫ 3 ਲਾਈਨਾਂ ਸ਼ੋ ਹੋਣਗੀਆਂ ਔਰ ਉਹ 3 ਲਾਈਨਾਂ ਦਾ ਮੈਟਰ ਤੁਸੀਂ ਜੋ ਲਿਖਿਆ ਐਗਜ਼ੈਕਟਲੀ ਉੱਦਾਂ ਹੀ ਟਾਈਪ ਕਰਨਾ ਹੈ। ਜੋ ਵਰਡ ਤੁਸੀਂ ਉਹਦੇ ਵਿੱਚ ਨਹੀਂ ਲਿਖੇ ਹੋਏ ਅਗਰ ਤੁਸੀਂ ਉਹ ਕੋਈ ਟਾਈਪ ਕਰਦੇ ਹੋ ਤਾਂ ਉਹ ਇੱਕ ਤੁਹਾਡੀ ਮਿਸਟੇਕ ਮੰਨੀ ਜਾਏਗੀ। ਅਗਰ ਉਹਨਾਂ 3 ਲਾਈਨਾਂ ਦੇ ਵਿੱਚ ਜਿੰਨੇ ਵੀ ਅਕਸ਼ਰ ਲਿਖੇ ਨੇ ਕਿਸੇ ਅਕਸ਼ਰ ਨੂੰ ਤੁਸੀਂ ਟਾਈਪ ਕਰਨ ਤੋਂ ਛੱਡ ਜਾਂਦੇ ਹੋ ਤਾਂ ਉਹ ਤੁਹਾਡੀ ਮਿਸਟੇਕ ਮੰਨੀ ਜਾਏਗੀ। ਈਵਨ ਕਿ ਅਗਰ ਤੁਸੀਂ ਕੋਈ ਪੰਕਚੁਏਸ਼ਨ ਮਾਰਕ ਵੀ ਛੱਡ ਦਿੰਦੇ ਆ ਉਹ ਵੀ ਤੁਹਾਡੀ ਇੱਕ ਮਿਸਟੇਕ ਮੰਨੀ ਜਾਏਗੀ। ਹੁਣ ਨੰਬਰ 3 ਦੇ ਵਿੱਚ ਕੀ ਹੈ, ਜਿਹੜੀਆਂ ਉਹ 3 ਲਾਈਨਾਂ ਦਾ ਬਲੌਕ ਤੁਹਾਨੂੰ ਦਿੱਤਾ ਜਾਏਗਾ ਉਹਦੇ ਵਿੱਚ ਅਰਾਊਂਡ 32 ਤੋਂ 34 ਵਰਡ ਯਾਨੀ ਕਿ 32 × 5 ਔਰ 34 × 5 ਕਰ ਲਓ, ਉਹਨੇ ਕਰੈਕਟਰ ਤੁਹਾਨੂੰ ਉੱਥੇ ਡਿਸਪਲੇ ਹੋਣਗੇ। ਟੋਟਲ ਇਸ ਤਰ੍ਹਾਂ ਦੇ 10 ਬਲੌਕ ਉੱਥੇ ਆਉਣਗੇ 1 ਬਾਏ 1 ਜਿਹਦੇ ਵਿੱਚ ਤੁਸੀਂ ਟਾਈਪਿੰਗ ਕਰਨੀ ਹੈ ਔਰ ਕੈਂਡੀਡੇਟ ਨੂੰ ਇਹਨਾਂ 10 ਬਲੌਕਾਂ ਨੂੰ ਟਾਈਪ ਕਰਨਾ ਪਏਗਾ ਅਗਰ ਤੁਸੀਂ ਟੈਸਟ ਨੂੰ ਕਲੀਅਰ ਕਰਨਾ ਚਾਹੁੰਦੇ ਹੋ। ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸ ਦਿੰਦਾ ਇਹਦੇ ਵਿੱਚ ਇਹ ਵੀ ਲਿਖਿਆ ਹੋਇਆ ਕਿ ਅਗਰ ਤੁਸੀਂ ਉਹ 10 ਬਲੌਕ ਨੂੰ ਟਾਈਪ ਕਰ ਦਿੰਦੇ ਹੋ ਤਾਂ ਜੋ ਵੀ ਟਾਈਮ ਤੁਹਾਡੇ ਕੋਲ ਬਚੇਗਾ ਤੁਸੀਂ ਉਸ ਨੂੰ ਆਪਣੀਆਂ ਗਲਤੀਆਂ ਠੀਕ ਕਰਨ ਦੇ ਲਈ ਵੀ ਯੂਜ਼ ਕਰ ਸਕਦੇ ਹੋ। ਇੱਥੋਂ ਇੱਕ ਗੱਲ ਤਾਂ ਬਿਲਕੁਲ ਕਲੀਅਰ ਹੈ ਕਿ ਤੁਸੀਂ ਟੈਸਟ ਦੇ ਲਾਸਟ ਤੇ ਜਾ ਕੇ ਆਪਣੀਆਂ ਗਲਤੀਆਂ ਨੂੰ ਠੀਕ ਵੀ ਕਰ ਸਕਦੇ ਹੋ ਔਰ ਬੈਕ ਸਪੇਸ ਦੀ ਜਿਹੜੀ ਆਪਣੀ ਗਲਤੀ ਵੀ ਉਹ ਨਹੀਂ ਮੰਨੀ ਜਾਏਗੀ। ਇਸ 3rd ਦੇ ਵਿੱਚੋਂ ਇਹ ਚੀਜ਼ ਤਾਂ ਬਿਲਕੁਲ ਕਲੀਅਰ ਹੋ ਗਈ ਹੈ। 4 ਨੰਬਰ ਪੁਆਇੰਟ ਨੂੰ ਬੜਾ ਧਿਆਨ ਦੇ ਨਾਲ ਸਮਝਣ ਦੀ ਜ਼ਰੂਰਤ ਹੈ। ਅਗਰ ਤੁਸੀਂ ਜੋ ਤੁਹਾਨੂੰ ਬਲੌਗ ਬਣ ਕੇ ਆਏਗਾ 3 ਲਾਈਨਾਂ ਦਾ 80% ਤੱਕ ਤੁਸੀਂ ਟਾਈਪ ਕਰ ਦਿੰਦੇ ਹੋ, ਉਸ ਤੋਂ ਬਾਅਦ ਅਗਰ ਤੁਸੀਂ ਐਂਟਰ ਕੀ ਜਾਂ ਡਾਊਨ ਐਰੋ ਦੀ ਕੀ ਦਬਾ ਦਿੰਦੇ ਹੋ ਤਾਂ ਤੁਸੀਂ ਅਗਲੇ ਬਲੌਕ ਦੇ ਵਿੱਚ ਚਲੇ ਜਾਓਗੇ। ਇੱਥੇ ਬੜਾ ਤੁਸੀਂ ਧਿਆਨ ਰੱਖਣਾ।
ਤੁਸੀਂ ਐਂਟਰ ਕੀ ਨੂੰ ਜਾਂ ਡਾਊਨ ਕੀ ਨੂੰ ਉਦੋਂ ਤੱਕ ਨਹੀਂ ਦਬਾਉਣਾ ਜਿੰਨਾ ਟਾਈਮ ਤੱਕ ਤੁਸੀਂ ਪੂਰੇ ਦਾ ਪੂਰਾ ਬਲੌਕ ਟਾਈਪ ਨਹੀਂ ਕਰ ਲੈਂਦੇ। ਅਗਰ ਤੁਸੀਂ ਉਦੋਂ ਪਹਿਲਾਂ ਐਂਟਰ ਦਬਾ ਦਿੰਦੇ ਹੋ ਜਾਂ ਡਾਊਨ ਐਰੋ ਦਬਾ ਦਿੰਦੇ ਹੋ ਤਾਂ ਤੁਹਾਨੂੰ ਪ੍ਰੋਬਲਮ ਕੀ ਆਏਗੀ ਕਿ ਤੁਹਾਡੇ ਵਰਡਸ ਨੇ ਜਿਹੜੇ ਉਹ ਰਹਿ ਜਾਣਗੇ ਟਾਈਪ ਕਰਨ ਤੋਂ, ਔਰ ਉਹ ਤੁਹਾਡੀਆਂ ਸਾਰੀਆਂ ਮਿਸਟੇਕਸ ਮੰਨੀਆਂ ਜਾਣਗੀਆਂ। ਜਦੋਂ ਤੁਹਾਡੇ ਬਲੌਕ ਜਿਹੜੇ ਕੰਪਲੀਟ ਹੋ ਗਏ ਨੇ, ਤੁਸੀਂ ਉਹਨਾਂ ਵਿੱਚ ਕਰੈਕਸ਼ਨ ਕਰਨੀ ਚਾਹੁੰਦੇ ਹੋ, ਅਪ ਐਰੋ ਦੇ ਨਾਲ ਤੁਸੀਂ ਉੱਪਰ ਜਾ ਕੇ ਜਿਹੜੀ ਹੈ ਕਰੈਕਸ਼ਨ ਕਰ ਸਕਦੇ ਹੋ। ਅਗਰ ਬਲੌਕ ਦੇ ਵਿੱਚ ਲਾਈਨਾਂ ਨੂੰ ਤੁਸੀਂ ਐਡਿਟ ਕਰਨਾ ਤਾਂ ਅਪ ਐਰੋ ਨਾਲ, ਅਗਰ ਪਿਛਲੇ ਬਲੌਕ ਤੇ ਜਾ ਕੇ ਕੋਈ ਚੇਂਜ ਕਰਨੀ ਆ ਤਾਂ ਪੇਜ ਅਪ ਅਤੇ ਪੇਜ ਡਾਊਨ ਨੂੰ ਯੂਜ਼ ਕਰਕੇ ਤੁਸੀਂ ਉਹਨਾਂ ਨੂੰ ਚੇਂਜ ਕਰ ਸਕਦੇ ਹੋ। 5 ਨੰਬਰ ਦੇ ਵਿੱਚ ਸਪੇਸ, ਨੰਬਰ, ਲੈਟਰ, ਪੰਕਚੁਏਸ਼ਨ ਐਂਡ ਐਂਟਰ ਕੀ, ਜਿੰਨੇ ਵੀ ਤੁਸੀਂ ਉਹ ਚੀਜ਼ਾਂ ਟਾਈਪ ਕਰੋਗੇ ਉਹ ਸਾਰੀਆਂ ਇੱਕ ਕਰੈਕਟਰ ਕਾਊਂਟ ਹੋਣਗੀਆਂ ਗ੍ਰੌਸ ਸਪੀਡ ਦੇ ਲਈ। ਯਾਨੀ ਕਿ ਜੋ 1500 ਵਰਡ ਆਪਾਂ ਟਾਈਪ ਕਰਨਾ ਉਹਦੇ ਵਿੱਚ ਇੱਕ ਸਪੇਸ ਇੱਕ ਕਰੈਕਟਰ ਗਿਣੀ ਜਾਏਗੀ। ਬਟ ਉਹਦੇ ਵਿੱਚ ਤੁਹਾਡੇ ਵੱਲੋਂ ਟਾਈਪ ਕੀਤੀ ਗਈ ਕੋਈ ਵੀ ਐਕਸਟਰਾ ਜਿਹੜੀ ਸਪੇਸ ਆ ਗ੍ਰੌਸ ਸਪੀਡ ਦੇ ਵਿੱਚ ਉਹ ਕਾਊਂਟ ਨਹੀਂ ਹੋਏਗੀ। ਤੁਹਾਡੇ ਵੱਲੋਂ ਬਿਨਾਂ ਵਜ੍ਹਾ ਤੋਂ ਕੀਤੇ ਹੋਏ ਐਂਟਰ, ਜੋ ਕਿ ਪੈਰਾਗ੍ਰਾਫ ਨੂੰ ਜਦੋਂ ਆਪਾਂ ਨੈਕਸਟ ਲਾਈਨ 'ਚ ਜਾਂਦੇ ਹਾਂ, ਉਹ ਐਂਟਰ ਜਿਹੜੇ ਹੈਗੇ ਨੇ ਅਗਰ ਇੱਕ ਤੋਂ ਜ਼ਿਆਦਾ ਨੇ ਤਾਂ ਉਹ ਤੁਹਾਡੇ ਕਾਊਂਟ ਨਹੀਂ ਹੋਣਗੇ। ਸ਼ਿਫਟ, ਅਲਰਟ ਔਰ ਬੈਕ ਸਪੇਸ ਵੀ ਗ੍ਰੌਸ ਸਪੀਡ ਨੂੰ ਕਾਊਂਟ ਕਰਦੇ ਆ, ਉਹਦੇ ਵਿੱਚ ਇਹ ਕਾਊਂਟ ਨਹੀਂ ਹੋਣਗੀਆਂ। ਇੱਥੇ ਇੱਕ ਗੱਲ ਤਾਂ ਹੋਊਗੀ ਕਲੀਅਰ ਕਿ ਤੁਸੀਂ ਜਿੰਨੇ ਵਾਰੀ ਮਰਜ਼ੀ ਬੈਕ ਸਪੇਸ ਯੂਜ਼ ਕਰੋ, ਕੋਈ ਦਿੱਕਤ ਨਹੀਂ ਹੈ। ਚਲੋ ਚੱਲਦੇ ਹਾਂ ਨੈਕਸਟ 6ਵੇਂ ਪੁਆਇੰਟ ਤੇ। 6ਵੇਂ ਪੁਆਇੰਟ ਨੂੰ ਵੀ ਬੜੇ ਧਿਆਨ ਦੇ ਨਾਲ ਸਮਝਣ ਦੀ ਲੋੜ ਹੈ। ਪੰਜਾਬੀ ਦੇ ਵਿੱਚ ਜਿਹੜੇ ਵੀ ਵਾਵਲ ਅੱਖਰ ਨੇ, ਊੜੇ ਅੰਕੜ, ਊੜੇ ਦੁਰੰਕੜ, ਐੜੇ ਦਲਾਵਾਂ, ਐੜੇ ਕਰਨਾ, ਸੋ ਇਸ ਤਰ੍ਹਾਂ ਦੇ ਜਿੰਨੇ ਵੀ ਨੇ ਉਹਨਾਂ ਨੂੰ ਤੁਸੀਂ ਅਲੱਗ ਤੋਂ ਟਾਈਪ ਨਹੀਂ ਕਰਨਾ। ਸੋ ਊੜੇ ਔਂਕੜ ਵਾਲਾ ਜਿਹੜਾ ਅੱਖਰ ਆ ਤੁਹਾਡਾ ਉਹ ਸਿੰਗਲ ਕੰਬੀਨੇਸ਼ਨ ਤੋਂ ਹੀ ਪੈਣਾ ਚਾਹੀਦਾ ਹੈ। ਅਗਰ ਤੁਸੀਂ ਊੜਾ ਅਲੱਗ ਪਾਉਂਦੇ ਹੋ, ਊੜੇ ਦੇ ਔਂਕੜ ਅਲੱਗ ਪਾਉਂਦੇ ਹੋ ਤਾਂ ਤੁਹਾਡੀ ਮਿਸਟੇਕ ਮੰਨੀ ਜਾਏਗੀ। ਸੇਮ ਇਸੇ ਤਰ੍ਹਾਂ ਹੀ ਐੜੇ ਦਲਾਵਾਂ, ਐੜੇ ਕੰਨਾ, ਈੜੀ ਸਿਆਰੀ, ਈੜੀ ਵਿਆਰੀ, ਜੋ ਵੀ ਇੱਦਾਂ ਦੇ ਨੇ ਉਹਨਾਂ ਦੇ ਜਿਹੜੇ ਕੰਬੀਨੇਸ਼ਨ ਜੋ ਆਪਣੇ ਕੀਬੋਰਡ ਦੇ ਉੱਪਰ ਦਿੱਤੇ ਹੋਏ ਨੇ, ਸਿਰਫ ਤੁਸੀਂ ਉਸ ਕੰਬੀਨੇਸ਼ਨ ਦੇ ਨਾਲ ਹੀ ਪਾਉਣਾ ਹੈ। ਐੜੇ ਨੂੰ ਅਲੱਗ ਅਤੇ ਕੰਨੇ ਨੂੰ ਜੇ ਤੁਸੀਂ ਅਲੱਗ ਪਾਉਂਦੇ ਹੋ ਤਾਂ ਤੁਹਾਡੀ ਮਿਸਟੇਕ ਮੰਨੀ ਜਾਏਗੀ। ਔਰ ਟਾਈਪਿੰਗ ਦੇ ਦੌਰਾਨ ਵੀ ਊੜੇ ਔਂਕੜ ਸਿਰਫ ਇੱਕ ਕਰੈਕਟਰ ਹੀ ਕਾਊਂਟ ਕੀਤਾ ਜਾਏਗਾ, ਔਰ ਐੜੇ ਦਲਾਵਾਂ ਜਾਂ ਐੜੇ ਕੰਨਾ ਇੱਕ ਕਰੈਕਟਰ ਹੀ ਉਹ ਕਾਊਂਟ ਕੀਤਾ ਜਾਏਗਾ। ਔਰ ਅਗਰ ਕੌਂਸਟੈਂਟ ਦੀ ਗੱਲ ਕਰੀਏ, ਕੱਕਾ, ਖੱਖਾ, ਗੱਗਾ, ਉਹ ਵੀ ਇੱਕ ਕਰੈਕਟਰ ਗਿਣਿਆ ਜਾਏਗਾ। ਔਰ ਕੋਈ ਵੀ ਜਿਹੜੀ ਮਾਤਰਾ ਤੁਸੀਂ ਪਾਉਂਦੇ ਹੋ, ਜਿਵੇਂ ਕਿ ਇਹਦੇ ਵਿੱਚ ਦੱਸਿਆ ਕਿ ਕੰਨਾ, ਸਿਆਰੀ, ਵਿਆਰੀ, ਅੱਧਕ, ਬਿੰਦੀ, ਟਿੱਪੀ ਜਾਂ ਜੋ ਵੀ ਹੈ ਉਹ ਵੀ ਇੱਕ ਅਕਸ਼ਰ ਗਿਣਿਆ ਜਾਏਗਾ। ਔਰ ਸਭ ਤੋਂ ਵੱਡੀ ਗੱਲ ਜਿਹੜੀ ਸੱਸੇ ਪੈਰ ਬਿੰਦੀ, ਖੱਖੇ ਪੈਰ ਬਿੰਦੀ ਜਾਂ ਜਿੰਨੇ ਵੀ ਬਿੰਦੀ ਵਾਲੇ ਅੱਖਰ ਨੇ, ਉਹਦੀ ਕਾਫੀ ਅੱਛੇ ਤਰੀਕੇ ਨਾਲ ਮੈਂ ਤੁਹਾਨੂੰ ਪਿਛਲੀ ਵੀਡੀਓ ਵਿੱਚ ਸਮਝਾ ਵੀ ਚੁੱਕਿਆ ਕਿ ਸੱਸੇ ਪੈਰ ਬਿੰਦੀ ਤੁਸੀਂ ਕਿਵੇਂ ਪਾਉਣੀ ਹੈ। ਉਹ ਸ਼ਾਇਦ ਮੈਂ ਤੁਹਾਨੂੰ ਦੱਸਣ ਦੀ ਮੈਨੂੰ ਲੱਗਦਾ ਜ਼ਰੂਰਤ ਨਹੀਂ ਹੈ। ਹੁਣ ਤੁਸੀਂ ਸਾਰੇ ਉਸ ਚੀਜ਼ ਤੋਂ ਅਵੇਅਰ ਹੋ ਕਿ ਸੱਸੇ ਪੈਰ ਬਿੰਦੀ ਦਾ ਜਿਹੜਾ ਕੰਬੀਨੇਸ਼ਨ ਦੇ ਨਾਲ ਸੱਸੇ ਪੈਰ ਬਿੰਦੀ ਪੈਂਦੀ ਆ ਉਹੀ ਪਾਉਣੀ ਹੈ, ਔਰ ਉਹੀ ਤੁਹਾਡੀ ਸਹੀ ਮੰਨੀ ਜਾਏਗੀ, ਔਰ ਉਹ ਇੱਕ ਕਰੈਕਟਰ ਕਾਊਂਟ ਹੋਏਗਾ। ਜਿਵੇਂ ਪੰਜਾਬੀ ਦੇ ਵਿੱਚ ਅਗਰ ਆਪਾਂ ਦੇਖੀਏ ਤਾਂ ਆਸਰਾ, ਆਸਰੇ ਦੇ ਵਿੱਚ ਐੜੇ ਕੰਨਾ 1, ਸੱਸਾ 2, ਰਾਰਾ 3, ਰਾਰੇ ਨੂੰ ਕੰਨਾ 4 ਕਰੈਕਟਰ ਤੁਹਾਡੇ ਕਾਊਂਟ ਹੋਣਗੇ। ਔਰ ਸ਼ੀਰੀ ਦੇ ਵਿੱਚ ਸੱਸੇ ਪੈਰ ਬਿੰਦੀ 1, ਪੈਰ ਦੇ ਵਿੱਚ ਰਾਰਾ 2 ਔਰ ਸਿਆਰੀ 3, ਯਾਨੀ ਕਿ ਤੁਹਾਡੇ 3 ਕਰੈਕਟਰ ਕਾਊਂਟ ਹੋਣਗੇ, ਜੋ ਕਿ ਟੋਟਲ ਤੁਸੀਂ 1500 ਕਰੈਕਟਰ ਉੱਥੇ ਟਾਈਪ ਕਰਨਾ ਹੈ। ਦੋਸਤੋ ਮੈਨੂੰ ਲੱਗਦਾ ਕਿ 6 ਨੰਬਰ ਪੁਆਇੰਟ ਤੁਸੀਂ ਸਮਝ ਚੁੱਕੇ ਹੋ। ਅੱਗੇ ਚੱਲਦੇ ਹਾਂ ਆਪਾਂ ਹੁਣ 7 ਨੰਬਰ ਦੇ ਵਿੱਚ। 7 ਨੰਬਰ ਦੇ ਵਿੱਚ ਜਿਹੜੀ ਗੱਲ ਸਮਝਾਉਣ ਵਾਲੀ ਮੈਂ ਤੁਹਾਨੂੰ 6 ਨੰਬਰ ਦੇ ਵਿੱਚ ਹੀ ਐਕਸਪਲੇਨ ਕਰ ਚੁੱਕਿਆ ਕਿ ਜਿੰਨੇ ਵੀ ਤੁਹਾਡੇ ਅਕਸ਼ਰ ਨੇ ਉਹਨੂੰ ਖਾਸ ਕਰਕੇ ਜਿਹੜੇ ਵਾਵਲ ਸਾਊਂਡ ਕਹਿ ਲਈਏ, ਊੜਾ, ਐੜਾ, ਈੜੀ, ਉਹਦੇ ਨਾਲ ਜਿਹੜੀ ਵੀ ਕੋਈ ਕੰਨਾ ਜਾਂ ਲਾਵਾਂ ਪੈਂਦੀ ਹੈ ਤਾਂ ਉਹ ਤੁਸੀਂ ਸਪੈਸ਼ਲ ਜਿਹੜਾ ਕੰਬੀਨੇਸ਼ਨ ਆ ਉੱਥੇ ਹੀ ਪਾਉਣਾ। ਅਗਰ ਤੁਸੀਂ ਉਹਨਾਂ ਨੂੰ ਅਲੱਗ ਪਾਉਂਦੇ ਹੋ ਤਾਂ ਤੁਹਾਡੀ ਉਹ ਮਿਸਟੇਕ ਹੋ ਜਾਏਗੀ। ਸੋ ਤੁਸੀਂ ਉਹ ਚੀਜ਼ ਨੂੰ ਉੱਦਾਂ ਨਹੀਂ ਕਰਨਾ। ਕੰਬੀਨੇਸ਼ਨ ਜਿਹੜੇ ਨੇ ਤੁਹਾਨੂੰ ਪਤਾ ਵੀ ਹੈ, ਔਰ ਇਸ ਨੋਟੀਫਿਕੇਸ਼ਨ ਦੇ ਵਿੱਚ ਉਹ ਕੰਬੀਨੇਸ਼ਨ ਦਿੱਤੇ ਵੀ ਹੋਏ ਨੇ, ਔਰ ਉਹ ਜਿਹੜਾ ਕੰਬੀਨੇਸ਼ਨ ਹੈ ਉਹ ਇੱਕ ਸਿੰਗਲ ਕਰੈਕਟਰ ਗਿਣਿਆ ਜਾਣਾ ਹੈ। ਇੱਥੇ ਉਹ ਕੰਬੀਨੇਸ਼ਨ ਦਿੱਤੇ ਨੇ, ਮੈਂ ਇਹਨਾਂ ਨੂੰ ਜ਼ਿਆਦਾ ਡਿਟੇਲ ਵਿੱਚ ਨਹੀਂ ਜਾਊਂਗਾ, ਤੁਸੀਂ ਇਹਨਾਂ ਸਾਰਿਆਂ ਨੂੰ ਦੇਖ ਸਕਦੇ ਹੋ, ਤੁਹਾਨੂੰ ਪਤਾ ਵੀ ਹੈ ਕਿ ਕੰਬੀਨੇਸ਼ਨ ਕੀ ਨੇ ਔਰ ਕਿਵੇਂ ਟਾਈਪ ਕਰਨੇ ਨੇ। ਸਭ ਤੋਂ ਵੱਡੀ ਜਿਹੜੀ ਅੱਗੇ ਹੁਣ ਆਪਣੇ ਕੋਲ ਇਹ ਚੀਜ਼ ਆਉਣ ਲੱਗੀ ਹੈ, ਕੈਲਕੂਲੇਸ਼ਨ ਆਫ ਐਰਰਸ, ਕਿ ਐਰਰਸ ਨੂੰ ਕਿਵੇਂ ਕੈਲਕੂਲੇਟ ਕਰਨਾ, ਉਹਦੇ ਬਾਰੇ ਤੁਹਾਨੂੰ ਮੈਂ ਬਹੁਤ ਹੀ ਡਿਟੇਲ ਦੇ ਨਾਲ, ਬਹੁਤ ਹੀ ਬਰੀਫ ਦੇ ਵਿੱਚ ਮੈਂ ਤੁਹਾਨੂੰ ਸਮਝਾ ਦਾਂਗਾ। ਔਰ ਉਸ ਤੋਂ ਬਾਅਦ ਤੁਸੀਂ ਟਾਈਪਿੰਗ ਟੈਸਟ ਦੇ ਦੌਰਾਨ ਮੈਨੂੰ ਲੱਗਦਾ ਕਿ ਬਹੁਤ ਘੱਟ ਮਿਸਟੇਕ ਕਰੋਗੇ, ਕਿਉਂਕਿ ਤੁਹਾਨੂੰ ਸਾਰੀਆਂ ਮਿਸਟੇਕਸ ਕਿੱਥੇ ਹੋਣੀਆਂ ਤੁਹਾਨੂੰ ਉਹਦੇ ਬਾਰੇ ਵਿੱਚ ਪਤਾ ਲੱਗ ਜਾਏਗਾ। ਕੈਲਕੂਲੇਸ਼ਨ ਆਫ ਜਿਹੜੀ ਐਰਰ ਹੋਣੀ ਹੈ, ਸਭ ਤੋਂ ਪਹਿਲਾਂ ਕਿ ਤੁਸੀਂ ਅਗਰ ਕੋਈ ਵੀ ਜਿਹੜਾ ਵਰਡ ਛੱਡ ਜਾਂਦੇ ਹੋ ਤਾਂ ਤੁਹਾਡੀ ਇੱਕ ਗਲਤੀ ਮੰਨੀ ਜਾਣੀ ਹੈ।
ਅਗਰ ਤੁਸੀਂ ਇੱਕ ਵਰਡ ਦੀ ਜਗ੍ਹਾ ਤੇ ਕੋਈ ਹੋਰ ਵਰਡ ਲਿਖ ਦਿੰਦੇ ਹੋ, ਮੰਨ ਕੇ ਚੱਲੀਏ ਕਿ ਇਸ ਦੀ ਜਗ੍ਹਾ ਤੇ ਮੈਂ ਇਹ ਲਿਖਤਾ ਜਾਂ ਪੁੱਤਰ ਦੀ ਜਗ੍ਹਾ ਤੇ ਮੈਂ ਪੁੱਤਰੀ ਲਿਖਤਾ, ਤਾਂ ਉਹ ਜਿਹੜਾ ਤੁਹਾਡਾ ਵਰਡ ਹੈ ਉਹ ਵੀ ਇੱਕ ਗਲਤੀ ਮੰਨਿਆ ਜਾਏਗਾ। ਤੁਸੀਂ ਅਗਰ ਆਪਦੇ ਵੱਲੋਂ ਕੋਈ ਵੀ ਨਵਾਂ ਅਕਸ਼ਰ ਟਾਈਪ ਕਰ ਦਿੰਦੇ ਹੋ ਜਿਹੜਾ ਕਿ ਦਿੱਤੇ ਹੋਏ ਪੈਰਾਗ੍ਰਾਫ ਦੇ ਵਿੱਚ ਨਹੀਂ ਹੈ, ਤਾਂ ਉਹ ਵੀ ਤੁਹਾਡੀ ਇੱਕ ਮਿਸਟੇਕ ਮੰਨੀ ਜਾਏਗੀ। ਇਹ ਸੀ ਸਿੰਗਲ ਮਿਸਟੇਕ। ਸਿੰਗਲ ਮਿਸਟੇਕ ਦਾ ਮਤਲਬ ਤੁਹਾਡੇ 5 ਕਰੈਕਟਰ। ਸੋ 5 ਕਰੈਕਟਰ ਤੁਹਾਡੇ ਗਲਤ ਹੋਣਗੇ। ਮੈਂ ਅੱਗੇ ਐਕਸਪਲੇਨ ਕਰਦਾ ਕਿਵੇਂ। ਉਸ ਤੋਂ ਅੱਗੇ ਹੈ ਜੀ ਹਾਫ ਮਿਸਟੇਕ। ਅਗਰ ਤੁਸੀਂ ਸਪੇਸ ਨਹੀਂ ਦਿੰਦੇ, ਕਿਸੇ ਜਗ੍ਹਾ ਤੇ ਸਪੇਸ ਲੋੜੀਂਦੀ ਸੀ, ਤੁਸੀਂ ਸਪੇਸ ਨਹੀਂ ਦਿੱਤੀ, ਤਾਂ ਉਹ ਤੁਹਾਡੀ ਹਾਫ ਮਿਸਟੇਕ ਮੰਨੀ ਜਾਣੀ ਹੈ। ਅਗਰ ਤੁਸੀਂ ਕਿਸੇ ਵਰਡ ਦੇ ਵਿਚਕਾਰ ਜ਼ਿਆਦਾ ਸਪੇਸ ਦੇ ਦਿੰਦੇ ਹੋ, ਤਾਂ ਉਹ ਵੀ ਤੁਹਾਡੀ ਹਾਫ ਮਿਸਟੇਕ ਮੰਨੀ ਜਾਣੀ ਹੈ। ਸੋ 2 ਤਰ੍ਹਾਂ ਦੀਆਂ ਮਿਸਟੇਕਸ ਕਾਊਂਟ ਹੋਣੀਆਂ ਨੇ। ਵਿਦ ਐਗਜ਼ਾਮਪਲ ਫੁੱਲ ਮਿਸਟੇਕ ਔਰ ਹਾਫ ਮਿਸਟੇਕ ਲਈ ਤੁਹਾਡੇ ਲਈ ਵਰਕਆਊਟ ਕੀਤਾ ਹੈ ਦੋਸਤੋ, ਅੱਗੇ ਜਾ ਕੇ ਤੁਹਾਨੂੰ ਮੈਂ ਦਿਖਾ ਰਿਹਾ ਵੀ, ਡੋਂਟ ਵਰੀ। ਸੋ ਨੈਕਸਟ ਆ ਗਿਆ ਪੁਆਇੰਟ ਨੰਬਰ 9, ਜਿਹਦੇ ਵਿੱਚ ਦੱਸਿਆ ਗਿਆ ਕਿ ਗ੍ਰੌਸ ਕਰੈਕਟਰ ਕੀ ਹੋਣਗੇ, ਐਰਰ ਕਰੈਕਟਰ ਕਿਹੜੇ ਨੇ, ਨੈਟ ਕਰੈਕਟਰ ਕਿਹੜੇ ਨੇ, ਗ੍ਰੌਸ ਸਪੀਡ ਕੀ ਹੈ, ਐਕੂਰੇਸੀ ਪਰਸੈਂਟੇਜ ਕੀ ਹੋਏਗੀ। ਉਹ ਸਾਰੀਆਂ ਚੀਜ਼ਾਂ ਇਹਦੇ ਵਿੱਚ ਦੱਸਿਆ ਗਿਆ ਕਿ ਫਾਰਮੂਲਾ 'ਚ ਦੱਸੇ ਨੇ ਕਿਵੇਂ ਕਿਵੇਂ ਉਹ ਚੀਜ਼ ਜਿਹੜੀ ਹੈਗੀ ਆ ਕਾਊਂਟ ਹੋਣੀ ਹੈ। ਸੋ 9 ਨੰਬਰ ਦੀ ਜਿਹੜੀ ਕੰਪਲੀਟ ਕੈਲਕੂਲੇਸ਼ਨ ਆਪਾਂ ਦੇਖਦੇ ਹਾਂ, ਪਰ ਉਸ ਤੋਂ ਪਹਿਲਾਂ ਇੱਕ ਵਾਰੀ 10 ਨੰਬਰ ਨੂੰ ਰੀਡ ਕਰ ਲਈਏ, ਫਿਰ ਆਪਾਂ ਚੱਲਦੇ ਹਾਂ ਉਸ ਐਕਸਲ ਸ਼ੀਟ ਵੱਲ, ਉਹਨਾਂ ਕੈਲਕੂਲੇਸ਼ਨ ਵੱਲ ਕਿ ਸਾਰੀ ਕਿਵੇਂ ਹੋ ਰਹੀ ਹੈ। 10 ਨੰਬਰ ਦੇ ਵਿੱਚ ਇਹ ਦੱਸਿਆ ਗਿਆ ਕਿ ਅਗਰ ਤੁਸੀਂ ਕੋਈ ਵੀ ਜਿਹੜਾ ਵਰਡ ਹੈ ਗਲਤ ਟਾਈਪ ਕਰ ਦਿੰਦੇ ਹੋ, ਜਿਹਦੀ ਲੈਂਥ ਆ ਦਿੱਤੇ ਗਏ ਵਰਡ ਤੋਂ ਜ਼ਿਆਦਾ ਹੋ ਜਾਂਦੀ ਹੈ, ਤਾਂ ਉਹ ਗ੍ਰੌਸ ਸਪੀਡ ਦੇ ਟਾਈਮ ਤੁਹਾਡਾ ਕੈਲਕੂਲੇਟ ਨਹੀਂ ਹੋਏਗਾ। ਐਗਜ਼ਾਮਪਲ ਵੀ ਇੱਥੇ ਦਿੱਤੀ ਹੋਈ ਹੈ। ਟਾਈਪਿੰਗ ਦੇ ਲਈ ਯੂਨੀਵਰਸਿਟੀ ਵਰਡ ਲਿਖਿਆ ਹੋਇਆ ਔਰ ਤੁਸੀਂ ਗਲਤੀ ਦੇ ਨਾਲ ਸਿਰਫ ਉਹਦੇ 6 ਅੱਖਰ ਲਿਖੇ, ਤਾਂ ਗ੍ਰੌਸ ਸਪੀਡ ਕੈਲਕੂਲੇਸ਼ਨ ਕਰਦੇ ਸਮੇਂ ਇਹ ਸਿਰਫ ਔਰ ਸਿਰਫ 6 ਅਕਸ਼ਰ ਹੀ ਗਿਣੇ ਜਾਣਗੇ। ਬਟ ਜੇ ਤੁਸੀਂ ਯੂਨੀਵਰਸਿਟੀ ਤੋਂ ਅੱਗੇ ਪਿੱਛੇ ਕੁਝ ਹੋਰ ਐਕਸਟਰਾ ਵਰਡ ਲਾ ਕੇ ਤੁਸੀਂ ਗਲਤ ਕੁਝ ਟਾਈਪ ਕਰ ਦਿੰਦੇ ਹੋ, ਅਗਰ ਉਹ 12 ਵਰਡ ਵੀ ਬਣ ਜਾਂਦੇ ਨੇ, ਤਾਂ ਗ੍ਰੌਸ ਸਪੀਡ ਦੇ ਵਿੱਚ ਤੁਹਾਡੇ ਜਿਹੜੇ ਵਰਡ ਦੀ ਕਾਊਂਟਿੰਗ ਹੈ ਉਹ 10 ਗਿਣੀ ਜਾਏਗੀ, ਨਾ ਕਿ 12 ਜੋ ਤੁਸੀਂ ਐਕਸਟਰਾ ਲਿਖ ਦਿੱਤੇ ਨੇ। ਸੋ ਇਹਦੇ ਵਿੱਚ ਇਹੀ ਦੱਸਿਆ ਗਿਆ ਕਿ ਅਗਰ ਤੁਸੀਂ ਕਿਸੇ ਦਿੱਤੇ ਹੋਏ ਵਰਡ ਤੋਂ ਘੱਟ ਅੱਖਰ ਲਿਖਦੇ ਹੋ ਤਾਂ ਘੱਟ ਕਾਊਂਟ ਹੋਣਗੇ, ਅਗਰ ਉਸ ਅਕਸ਼ਰ ਤੋਂ ਵੱਧ ਅੱਖਰ ਤੁਸੀਂ ਲਿਖ ਦਿੰਦੇ ਹੋ ਗਲਤੀ ਦੇ ਨਾਲ, ਤਾਂ ਵੱਧ ਅਕਸ਼ਰ ਕਾਊਂਟ ਨਹੀਂ ਹੋਣੇ। ਜਿੰਨਾ ਵਰਡ ਉਹਨਾਂ ਨੇ ਦਿੱਤਾ ਕਰੈਕਟਰ ਤੁਹਾਡੇ ਉਨੇ ਹੀ ਕਾਊਂਟ ਹੋਣੇ ਨੇ। ਤੋ ਚਲੋ ਆਪਾਂ ਨੈਕਸਟ ਕੈਲਕੂਲੇਸ਼ਨ ਵੱਲ ਚੱਲਦੇ ਹਾਂ, ਜਿੱਥੋਂ ਤੁਹਾਨੂੰ ਸਾਰੀਆਂ ਚੀਜ਼ਾਂ ਬੜੀ ਆਸਾਨੀ ਨਾਲ ਕਲੀਅਰ ਹੋ ਜਾਣਗੀਆਂ। ਦੋਸਤੋ ਇਹ ਕੈਲਕੂਲੇਸ਼ਨ ਮੈਂ ਤੁਹਾਡੇ ਲਈ ਤਿਆਰ ਕੀਤੀ ਹੈ, ਜਿਸ ਦੇ ਵਿੱਚ ਟੈਸਟ ਡਿਊਰੇਸ਼ਨ ਤੁਹਾਡੀ ਹੈਗੀ ਆ 10 ਮਿੰਟ ਦੀ। ਟਾਈਪਡ ਵਰਡਸ 300 ਵਰਡ ਟਾਈਪ ਕਰਨੇ ਨੇ, ਜੋ ਕਿ ਆਪਣੀ ਸੋਚ ਪਹਿਲਾਂ ਬਣੀ ਹੋਈ ਹੈ ਕਿ 300 ਵਰਡ ਦਾ ਪੈਰਾ ਆਏਗਾ, ਉਹ ਪੈਰੇ ਦੇ ਅਕੋਰਡਿੰਗਲੀ। ਪਰ ਹੁਣ ਤੁਸੀਂ 300 ਵਰਡ ਦੇ ਪੈਰੇ ਨੂੰ ਭੁੱਲ ਜਾਵੋ, ਕਿਉਂਕਿ ਇਸ ਟਾਈਮ ਵਰਡ ਦੀ ਗੱਲ ਨਹੀਂ ਹੋ ਰਹੀ। ਇਸ ਟਾਈਮ ਸਾਰੇ ਦੇ ਸਾਰੇ ਨੋਟੀਫਿਕੇਸ਼ਨ ਦੇ ਵਿੱਚ, ਸਾਰੇ ਦੇ ਸਾਰੇ ਟੈਸਟ ਦੇ ਵਿੱਚ ਜੋ ਗੱਲ ਹੋਈ ਹੈ ਉਹ ਹੋਈ ਹੈ ਕਰੈਕਟਰ ਦੀ। ਜੋ ਇੱਕ ਸਿੰਗਲ ਵਰਡ ਹੈ ਨੋਟੀਫਿਕੇਸ਼ਨ ਦੇ ਅਕੋਰਡਿੰਗਲੀ ਉਹ 5 ਕਰੈਕਟਰ ਨੂੰ ਮਿਲ ਕੇ ਬਣੇਗਾ। ਸੋ 300 ਵਰਡ ਇੰਟੂ ਅਗਰ 5 ਕਰੀਏ, 1500 ਕਰੈਕਟਰ ਆਪਾਂ ਨੂੰ ਉਹਦੇ ਵਿੱਚ ਟਾਈਪ ਕਰਨੇ ਪੈਣੇ ਨੇ। ਔਰ ਨੋਟੀਫਿਕੇਸ਼ਨ ਵਿੱਚ ਇਹ ਵੀ ਦੱਸਿਆ ਗਿਆ ਕਿ ਜੇ ਤੁਸੀਂ ਇੱਕ ਮਿਸਟੇਕ ਕਰਦੇ ਹੋ, ਅਗਰ ਤੁਹਾਡਾ ਇੱਕ ਵਰਡ ਗਲਤ ਹੋ ਜਾਂਦਾ ਤਾਂ ਉਹਦੇ ਤੁਹਾਡੇ ਜਿਹੜੇ 5 ਕਰੈਕਟਰ ਆ ਉਹ ਘਟਾ ਦਿੱਤੇ ਜਾਣਗੇ 1500 ਦੇ ਵਿੱਚੋਂ। ਇੱਥੇ ਆਪਾਂ ਨੂੰ ਸੌਖਾ ਵੀ ਹੈ, ਜਿਵੇਂ ਯੂਨੀਵਰਸਿਟੀ ਦੇ ਆਪਾਂ ਦੇਖਿਆ ਸੀਗਾ ਕਿ 10 ਅਕਸ਼ਰ ਸੀਗੇ, ਅਗਰ ਆਪਾਂ ਯੂਨੀਵਰਸਿਟੀ ਨੂੰ ਗਲਤ ਲਿਖ ਦਿੰਦੇ ਆ ਤਾਂ ਤੁਹਾਡੇ 10 ਅਕਸ਼ਰ ਗ੍ਰੌਸ ਜਿਹੜੇ ਕਰੈਕਟਰ ਵਿੱਚੋਂ ਮਾਈਨਸ ਨਹੀਂ ਹੋਣਗੇ, ਉਹ ਸਿਰਫ 5 ਕਰੈਕਟਰ ਤੁਹਾਡੇ ਉਹਦੇ ਵਿੱਚੋਂ ਮਾਈਨਸ ਹੋਣਗੇ। ਸੋ ਅਗਰ ਤੁਸੀਂ ਇਹਦੇ ਵਿੱਚ ਇੱਕ ਮਿਸਟੇਕ ਕਰਦੇ ਹੋ, ਤੁਹਾਡੇ 5 ਅਕਸ਼ਰ ਜਿਹੜੇ ਉਹ ਕਾਊਂਟ ਹੋ ਜਾਣੇ ਨੇ। ਅਗਰ ਤੁਸੀਂ ਅੱਧੀ ਗਲਤੀ ਕਰਦੇ ਹੋ, ਅੱਧੀ ਗਲਤੀ ਮਤਲਬ ਕਿ ਸਪੇਸ ਪਾਉਂਦੇ ਹੋ ਐਕਸਟਰਾ ਜਾਂ ਸਪੇਸ ਤੁਸੀਂ ਘੱਟ ਪਾ ਦਿੰਦੇ ਹੋ, ਤਾਂ ਉਹ ਤੁਹਾਡੀ ਅੱਧੀ ਗਲਤੀ ਮੰਨੀ ਜਾਣੀ ਹੈ ਔਰ ਉਹਦੇ ਵਿੱਚ ਤੁਹਾਡੇ 2.5 ਕਰੈਕਟਰ ਆ ਜਿਹੜੇ ਉਹ ਕੱਟ ਦਿੱਤੇ ਜਾਣਗੇ। ਇੱਥੇ ਮੈਂ ਡੈਮੋ ਸ਼ੀਟ ਵਿੱਚ ਤੁਹਾਡੇ ਲਈ ਜੋ ਤਿਆਰ ਕੀਤਾ ਹੈ ਕਿ ਮੈਂ 300 ਵਰਡ ਦੀ ਜਗ੍ਹਾ 1500 ਕਰੈਕਟਰ ਨੂੰ ਆਪਾਂ ਮੰਨ ਲਈਏ ਕਿ 1500 ਮੈਂ ਕਰੈਕਟਰ ਟਾਈਪ ਕੀਤੇ ਪੂਰੇ ਦੇ ਪੂਰੇ ਪੈਰਾਗ੍ਰਾਫ ਦੇ ਲਈ। ਇੱਕ ਗਲਤੀ ਕੀਤੀ ਔਰ ਇੱਕ ਮੈਂ ਕਰ ਦਿੱਤੀ ਹਾਫ ਗਲਤੀ ਕਿ ਮੈਂ ਸਪੇਸ ਵੱਧ ਜਾਂ ਘੱਟ ਪਾ ਦਿੱਤੀ। ਟੋਟਲ ਜਿਹੜੀਆਂ ਗਲਤੀਆਂ ਹੋ ਗਈਆਂ 5 ਕਰੈਕਟਰ ਇਹਦੇ ਔਰ 2.5 ਕਰੈਕਟਰ ਇਹਦੇ, ਟੋਟਲ ਗਲਤੀਆਂ ਹੋ ਗਈਆਂ 7.5 ਕਰੈਕਟਰ ਦੀਆਂ। ਔਰ 1500 ਦੇ ਵਿੱਚੋਂ 7.5 ਜਿਹੜੇ ਕਰੈਕਟਰ ਮੈਂ ਮਾਈਨਸ ਕਰਾਂ ਤਾਂ ਟੋਟਲ ਜਿਹੜੇ ਮੈਂ ਟਾਈਪ ਕੀਤੇ ਅਕਸ਼ਰ ਹੋ ਗਏ 1493। ਔਰ 1493 ਦੇ ਵਿੱਚ ਜਿਹੜੀ ਮੇਰੀ ਗ੍ਰੌਸ ਸਪੀਡ ਰਹੀ ਹੈ ਉਹ ਰਹੀ ਹੈ 30 ਦੀ, ਕਿਉਂਕਿ ਮੈਂ 1500 ਵਰਡ ਜਿਹੜਾ ਪੂਰਾ ਕੀਤਾ ਸੀਗਾ। ਟਾਈਪਿੰਗ ਸਪੀਡ ਮੇਰੀ ਸਹੀ ਨਿਕਲੀ ਹੈ। 1500 ਦੇ ਅਕੋਰਡਿੰਗਲੀ ਗ੍ਰੌਸ ਸਪੀਡ ਮੇਰੀ 30 ਦੀ ਆ, ਬਟ ਜਿਹੜੀ ਉਹਦੇ ਵਿੱਚ ਐਕੂਰੇਸੀ ਮੇਰੇ ਕੋਲ ਆਈ ਆ ਉਹ 99 ਦੀ ਆਈ। ਐਕੂਰੇਸੀ 99 ਦੀ ਕਿਉਂ? ਜਿਹੜੇ 7.5 ਕਰੈਕਟਰ ਨੇ ਗ੍ਰੌਸ ਕਰੈਕਟਰ ਦੇ ਵਿੱਚੋਂ ਮਾਈਨਸ ਹੋ ਗਏ, ਟੋਟਲ
1493 ਕਰੈਕਟਰ ਜਿਹੜੇ ਮੈਂ ਟਾਈਪ ਮੇਰੇ ਨੈਟ ਸਹੀ ਮੰਨੇ ਗਏ ਨੇ ਔਰ ਜਿਹੜੀ ਇਹਦੀ ਐਕੂਰੇਸੀ ਹੈ 99% ਦੀ ਹੈ। ਆਓ ਆਪਾਂ ਥੋੜਾ ਜਿਹਾ ਹੋਰ ਵਰਕਆਊਟ ਕਰਕੇ ਦੇਖਦੇ ਹਾਂ। ਹਾਫ ਮਿਸਟੇਕ ਨੂੰ ਮੈਂ 0 ਕਰ ਦਿੰਦਾ ਔਰ ਉਸ ਤੋਂ ਬਾਅਦ ਜਿਹੜੀ ਮੇਨ ਮਿਸਟੇਕ ਮੰਨ ਲਓ ਮੈਂ 5 ਗਲਤੀਆਂ ਕਰ ਦਿੱਤੀਆਂ। 5 ਗਲਤੀਆਂ ਨੇ, ਟਾਈਪਿੰਗ ਮੈਂ ਪੂਰੇ 1500 ਕਰੈਕਟਰ ਲਿਖ ਦਿੱਤੇ ਨੇ, ਐਰਰ ਮੇਰੀਆਂ ਹੋ ਗਈਆਂ 25 ਕਰੈਕਟਰ। 1475 ਕਰੈਕਟਰ ਨੈਟ ਮੇਰੇ ਜਿਹੜੀ ਸਪੀਡ ਜੋ ਮੈਂ ਟਾਈਪ ਕੀਤੀ ਸਹੀ ਸਪੀਡ ਦੇ ਨਾਲ 1475 ਕਰੈਕਟਰ ਨੇ। ਸਪੀਡ 30 ਦੀ ਹੈ ਕਿਉਂਕਿ ਕਰੈਕਟਰ ਮੈਂ ਪੂਰੇ ਕਰ ਦਿੱਤੇ ਸੀ ਗ੍ਰॉस, ਪਰ ਜੋ ਨੈਟ ਸਪੀਡ ਹੈ ਮੇਰੀ 29 ਹੈ। ਮੇਨ ਚੀਜ਼ ਹੈ ਐਕੂਰੇਸੀ ਜੋ ਕਿ ਇਸ ਟਾਈਮ ਇੱਥੇ 98 ਬਣ ਜਾਂਦੀ ਹੈ। ਅਗਰ ਮੈਂ ਹਾਫ ਮਿਸਟੇਕ ਹੈ ਜਿਹੜੀਆਂ ਇੱਥੇ 5 ਕਰ ਦਿੰਦਾ, ਸਪੇਸ ਗਲਤ ਪਾ ਜਾਣਾ, ਤਾਂ ਉਹਦੇ ਨਾਲ ਵੀ ਜਿਹੜੀ ਮੇਰੀ ਐਕੂਰੇਸੀ ਔਰ ਨੈਟ ਸਪੀਡ ਆ ਉਹ ਇਫੈਕਟ ਕਰਦੀ ਹੈ। ਸੋ ਇਸ ਟੈਸਟ ਦੇ ਵਿੱਚ ਤੁਸੀਂ ਜੋ ਮੇਨ ਫੋਕਸ ਕਰਨੀ ਹੈ ਉਹ ਹੈਗੀ ਐਕੂਰੇਸੀ ਦੇ ਉੱਪਰ। ਅਗਰ ਤੁਹਾਡੀ ਐਕੂਰੇਸੀ ਵਧੀਆ ਹੈ ਤਾਂ ਤੁਸੀਂ ਟੈਸਟ ਕਲੀਅਰ ਕਰ ਜਾਓਗੇ। ਸਪੀਡ ਵਾਲੇ ਪਾਸੇ ਨੂੰ ਤੁਸੀਂ ਬਹੁਤਾ ਭੱਜਣ ਦੀ ਜ਼ਰੂਰਤ ਨਹੀਂ ਹੈ। ਸੋ 10 ਮਿੰਟ ਵਿੱਚ ਸਿਰਫ ਔਰ ਸਿਰਫ ਤੁਸੀਂ 1500 ਕਰੈਕਟਰ ਲਿਖਣਾ। ਜੇ ਤੁਹਾਡੇ ਕੋਲ ਟਾਈਮ ਬਚਦਾ ਹੈ, ਬਚੇ ਹੋਏ ਟਾਈਮ ਦੇ ਵਿੱਚ ਤੁਸੀਂ ਆਪਣੀਆਂ ਗਲਤੀਆਂ ਨੂੰ ਠੀਕ ਕਰੋ, ਨਾ ਕਿ ਅੱਗੇ ਹੋਰ ਜ਼ਿਆਦਾ ਕਰੈਕਟਰ ਟਾਈਪ ਕਰਨ ਦੀ ਕੋਸ਼ਿਸ਼ ਨਾ ਕਰੋ। 1500 ਕਰੈਕਟਰ ਤੁਹਾਡਾ ਕੰਪਲੀਟ ਹੈ, ਐਕੂਰੇਸੀ ਤੁਹਾਡੀ 92 ਦੀ ਆ ਗਈ ਤਾਂ ਤੁਸੀਂ ਟੈਸਟ ਨੂੰ ਕੁਆਲੀਫਾਈ ਕਰ ਗਏ ਹੋ। ਆਓ ਨੋਟੀਫਿਕੇਸ਼ਨ ਦੇ ਵਿੱਚ ਜਿਹੜੀਆਂ ਐਗਜ਼ਾਮਪਲ ਦਿੱਤੀਆਂ ਨੇ ਇੱਕ ਵਾਰੀ ਆਪਾਂ ਉਹਨਾਂ ਨੂੰ ਵੀ ਦੇਖ ਲਈਏ, ਜਿਸ ਦੇ ਨਾਲ ਤੁਹਾਨੂੰ ਹੋਰ ਵੀ ਹੈਲਪ ਮਿਲ ਜੇਗੀ ਕੈਲਕੂਲੇਸ਼ਨ ਦੇ ਬਾਰੇ ਦੇ ਵਿੱਚ ਕਿ ਕੈਲਕੂਲੇਸ਼ਨ ਐਗਜ਼ਾਮ ਦੇ ਟਾਈਮ ਜਿਹੜੀ ਹੈ ਸਪੀਡ ਦੀ ਔਰ ਐਰਰਸ ਦੀ ਕਿਸ ਤਰੀਕੇ ਨਾਲ ਹੋਣੀ ਹੈ। ਪਹਿਲੀ ਐਗਜ਼ਾਮਪਲ ਜੋ ਦਿੱਤੀ ਗਈ ਹੈ ਇਹਦੇ ਵਿੱਚ ਇੱਕ ਲਾਈਨ ਦਿੱਤੀ ਹੈ ਜਿਹਦੇ ਟੋਟਲ 55 ਜਿਹੜੇ ਕਰੈਕਟਰ ਨੇ, ਜਿਹਦੇ ਵਿੱਚ ਕੋਈ ਵੀ ਗਲਤੀ ਨਹੀਂ ਹੈ। ਨੈਟ ਕਰੈਕਟਰ ਵੀ ਤੁਹਾਡੇ 55 ਰਹਿ ਗਏ ਕਿਉਂਕਿ ਕੋਈ ਗਲਤੀ ਨਹੀਂ ਆਈ ਹੈ। ਗ੍ਰॉस ਸਪੀਡ ਦਾ ਫਾਰਮੂਲਾ ਦੱਸਿਆ ਗਿਆ। ਗ੍ਰॉस ਸਪੀਡ ਕਿਵੇਂ ਕੀਤੀ ਹੈ, 55 ਵਰਡ ਤੁਸੀਂ ਟੋਟਲ ਉਹਦੇ ਵਿੱਚ ਟਾਈਪ ਕੀਤੇ ਨੇ। ਇਸ ਐਗਜ਼ਾਮਪਲ ਦੇ ਅਕੋਰਡਿੰਗਲੀ 5 ਕਰੈਕਟਰ ਦਾ ਇੱਕ ਵਰਡ ਮੰਨਿਆ ਜਾਣਾ, 2 ਮਿੰਟ ਟਾਈਪ ਹੋਈ ਆ। ਸੋ ਇਹ ਫਾਰਮੂਲਾ ਜਿਹਦੇ ਨਾਲ ਤੁਸੀਂ ਐਕੂਰੇਸੀ ਦੀ ਪਰਸੈਂਟੇਜ ਕੱਢ ਸਕਦੇ ਹੋ। ਕੇਸ 2 ਦੇ ਵਿੱਚ ਕੀ ਹੈ, ਇੱਥੇ ਮਾਈ ਡਾਟਰ ਦੀ ਜਗ੍ਹਾ ਤੇ ਮਾਈ ਸਨ ਲਿਖਿਆ, ਇਟ ਮੀਨਸ ਇੱਕ ਗਲਤੀ ਹੋ ਗਈ। ਇੱਥੇ ਜਿਹੜੇ ਗ੍ਰॉस ਕਰੈਕਟਰ ਆ 50 ਮੰਨੇਗੇ। 50 ਕਿਉਂ ਮੰਨੇਗੇ ਕਿਉਂਕਿ ਡਾਟਰ ਦੇ 8 ਅਕਸ਼ਰ ਸੀ ਬਟ ਤੁਸੀਂ 3 ਅਕਸ਼ਰ ਲਿਖੇ ਨੇ। ਸੋ ਜਿਵੇਂ ਕਿ ਨੋਟੀਫਿਕੇਸ਼ਨ ਵਿੱਚ ਪਿੱਛੇ ਦੱਸਿਆ ਸੀਗਾ ਕਿ ਕੈਲਕੂਲੇਸ਼ਨ ਦੇ ਵਿੱਚ ਅਗਰ ਤੁਸੀਂ ਕੋਈ ਵਰਡ ਗਲਤ ਲਿਖਦੇ ਹੋ ਤਾਂ ਜਿੰਨੇ ਵਰਡ ਤੁਸੀਂ ਟਾਈਪ ਕੀਤੇ ਨੇ ਉਹਨੂੰ ਹੀ ਗ੍ਰॉस ਸਪੀਡ ਦੇ ਵਿੱਚ ਮੰਨਿਆ ਜਾਏਗਾ। ਸੋ 5 ਵਰਡ ਆਪਣੇ ਉਹ ਘਟ ਗਏ, ਗ੍ਰॉस ਕਰੈਕਟਰ ਦੇ ਵਿੱਚੋਂ 50 ਰਹਿ ਗਏ ਨੇ ਔਰ ਐਰਰ ਇਹਦੇ ਵਿੱਚ ਹੋ ਚੁੱਕੀ ਹੈ ਕਿਉਂਕਿ ਆਪਾਂ ਵਰਡ ਗਲਤ ਲਿਖਿਆ, ਇੱਕ ਗਲਤੀ ਮੰਨੇਗੀ ਜੋ ਕਿ 5 ਕਰੈਕਟਰ ਦੀ ਹੈ। ਨੈਟ ਕਰੈਕਟਰ ਕਿੰਨੇ ਰਹਿ ਗਏ, 50 ਦੇ ਵਿੱਚੋਂ ਮਾਈਨਸ ਕਰਤੇ 5, 45 ਔਰ ਸਪੀਡ ਦਾ ਫਾਰਮੂਲਾ ਸੇਮ ਉਹੀ ਜੋ ਪਹਿਲਾਂ ਵਾਲਾ ਸੀਗਾ। ਤੀਸਰੇ ਕੇਸ ਦੇ ਵਿੱਚ ਕੀ ਆ, ਇੱਕ ਵਰਡ ਆਪਾਂ ਐਕਸਟਰਾ ਇਹਦੇ ਵਿੱਚ ਪਾ ਦਿੱਤਾ ਜਿਹਦੇ ਵਿੱਚ ਗ੍ਰॉस ਕਰੈਕਟਰ ਸੀ ਜਿਹੜੇ ਆਪਣੇ ਉਹ 60 ਹੋ ਗਏ ਨੇ, ਪਰ ਐਰਰ ਜਿਹੜੇ ਕਰੈਕਟਰ ਆ ਯਾਨੀ ਕਿ ਇੱਕ ਵਰਡ ਆਪਾਂ ਗਲਤ ਲਿਖਿਆ ਸੋ 5 ਕਰੈਕਟਰ ਉਹਦੇ ਵਿੱਚੋਂ ਲੈਸ ਹੋ ਜਾਣੇ ਨੇ। ਨੈਟ ਕਰੈਕਟਰ ਆਪਣੇ 55 ਰਹੇਗਾ, ਸਪੀਡ ਦਾ ਫਾਰਮੂਲਾ ਸੇਮ ਜੋ ਆਪਾਂ ਪਹਿਲਾਂ ਕੀਤਾ ਸੀਗਾ। ਕੇਸ 4 ਦੇ ਵਿੱਚ ਕੀ ਲਿਖਿਆ ਗਿਆ, ਇਸ ਦੀ ਜਗ੍ਹਾ ਤੇ ਇਟ ਲਿਖ ਦਿੱਤਾ ਗਿਆ ਔਰ ਪੰਜਾਬ ਯੂਨੀਵਰਸਿਟੀ ਦੇ ਵਿਚਕਾਰ ਜੋ ਸਪੇਸ ਪਾਉਣੀ ਸੀ ਉਹ ਸਪੇਸ ਨਹੀਂ ਪਾਏਗੀ। ਸੋ ਜਿਹੜੇ ਗ੍ਰॉस ਕਰੈਕਟਰ ਆਪਣੇ ਬਣੇ 54, ਐਰਰ ਜਿਹੜੇ ਕਰੈਕਟਰ ਨੇ 7.5 ਕਿਉਂ, ਇੱਕ ਮਿਸਟੇਕ ਆਪਣੀ ਇਹ ਮੰਨੀ ਗਈ, ਇਸ ਨੂੰ ਆਪਾਂ ਇਟ ਲਿਖਿਆ ਔਰ ਦੂਜੀ ਮਿਸਟੇਕ ਹੈ ਜਿਹੜੀ ਹਾਫ ਮਿਸਟੇਕ ਹੈ ਉਹ ਸਪੇਸ ਆਪਾਂ ਇਹਦੇ ਵਿੱਚ ਨਹੀਂ ਪਾਈ। ਇਸ ਦੇ 5 ਕਰੈਕਟਰ ਔਰ ਵਿਦਆਊਟ ਸਪੇਸ ਉਹਦੀ ਹਾਫ ਜਿਹੜੀ ਗਲਤੀ ਦੇ 2.5 ਕਰੈਕਟਰ, ਟੋਟਲ 7.5 ਕਰੈਕਟਰ ਆਪਣੇ ਲਿਖੇ ਹੋਏ ਗ੍ਰॉस ਕਰੈਕਟਰ ਦੇ ਵਿੱਚੋਂ ਲੈਸ ਕਰ ਦਿੱਤੇ ਜਾਣਗੇ ਜੋ ਕਿ 7.5 ਬਣੇ ਔਰ 46.5 ਹੈ ਜਿਹੜੀ ਨੈਟ ਕਰੈਕਟਰ ਬਣੇ। ਸਪੀਡ ਦਾ ਫਾਰਮੂਲਾ ਜੋ ਪਹਿਲਾਂ ਆਪਾਂ ਯੂਜ਼ ਕਰ ਰਹੇ ਹਾਂ। 5 ਦੇ ਵਿੱਚ ਕੀ ਆ, ਆਪਾਂ ਮਾਈ ਡਾਟਰ ਇਹ ਜੋ ਲਿਖਿਆ ਸੀ ਉਹ ਇਹਦੇ ਵਿੱਚ ਨਹੀਂ ਲਿਖਿਆ ਸੋ ਉਹ ਆਪਾਂ ਸਕਿਪ ਕਰ ਗਏ, ਉਹ ਵੀ ਆਪਣੀ ਮਿਸਟੇਕ ਹੋਏਗੀ। ਐਟ ਦੀ ਜਗ੍ਹਾ ਤੇ ਕੁਝ ਵਰਡ ਐਕਸਟਰਾ ਲਿਖ ਦਿੱਤਾ ਗਿਆ। ਯੂਨੀਵਰਸਿਟੀ ਦੇ ਸਪੈਲਿੰਗ ਹੈ ਜਿਹੜੇ ਉਹ ਆਪਾਂ ਐਕਸਟਰਾ ਸਪੇਸ ਪਾ ਦਿੱਤੀ ਗਈ। ਟੋਟਲ ਜਿਹੜੇ ਗ੍ਰॉस ਕਰੈਕਟਰ ਟਾਈਪ ਹੋਏ ਨੇ 44 ਹੋਏ ਨੇ। ਐਰਰ ਇਸ ਦੇ ਵਿੱਚ ਕੀ ਹੋ ਗਿਆ, 2 ਆਪਣੇ ਮਿਸਿੰਗ ਕਰੈਕਟਰ ਹੋ ਚੁੱਕੇ ਨੇ ਜੋ ਕਿ ਇੱਕ ਵਰਡ ਦੀ ਗਲਤੀ ਹੈ, ਇੱਕ ਅਕਸ਼ਰ ਰੋਂਗ ਹੋਇਆ ਉਹ ਵੀ ਇੱਕ ਵਰਡ ਦੀ ਗਲਤੀ ਹੈ, ਜਿਹਦੇ ਵਿੱਚ ਟੋਟਲ 3 ਹੋ ਗਏ ਔਰ ਇੱਕ ਅੱਖਰ 5 ਕਰੈਕਟਰ ਦੇ ਅਕੋਰਡਿੰਗਲੀ ਹੈ। ਸੋ 5 ਤੇ 15 ਕਰੈਕਟਰ ਆਪਣੇ ਉਹ ਵਿੱਚੋਂ ਘਟ ਜਾਣਗੇ ਔਰ ਇੱਕ ਜਿਹੜੀ ਆਪਾਂ ਸਪੇਸ ਐਕਸਟਰਾ ਪਾ ਦਿੱਤੀ ਹੈ 2.5 ਜਿਹੜੇ ਕਰੈਕਟਰ ਨੇ ਉਹਦੇ ਟੋਟਲ 17.5 ਆਪਣੇ ਲਿਖੇ ਹੋਏ ਕਰੈਕਟਰਾਂ ਵਿੱਚੋਂ ਲੈਸ ਹੋ ਜਾਣੇ ਨੇ। ਅਗਰ ਫਾਰਮੂਲਾ ਸੇਮ ਹੀ ਹੈ ਤੁਸੀਂ ਉਹਨਾਂ ਸਾਰਿਆਂ ਨੂੰ ਕੈਲਕੂਲੇਸ਼ਨ ਕਰਕੇ ਦੇਖ ਹੀ ਸਕਦੇ ਹੋ। ਦੋਸਤੋ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਕਾਫੀ ਜਿਹੜੀਆਂ ਚੀਜ਼ਾਂ ਐਕਸਪਲੇਨ ਕੀਤੀਆਂ ਨੇ। ਮੈਨੂੰ ਉਮੀਦ ਹੈ ਯਾਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ, ਤੁਹਾਡੇ ਲਈ ਮੈਂ ਜੋ ਵਰਕਆਊਟ ਕੀਤਾ ਤੁਹਾਨੂੰ ਵਧੀਆ ਲੱਗਿਆ ਹੋਵੇਗਾ। ਸੋ ਪਲੀਜ਼ ਯਾਰ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਔਰ ਐਗਜ਼ਾਮ ਤੋਂ ਪਹਿਲਾਂ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਜਿੰਨੇ ਵੀ ਤੁਹਾਡੇ ਨਾਲ ਦੇ ਦੋਸਤ ਨੇ, ਤੁਹਾਡੇ ਸੱਜਣ ਮਿੱਤਰ ਸਾਰਿਆਂ ਕੋਲ ਇਹ ਵੀਡੀਓ ਪਹੁੰਚ ਜਾਵੇ, ਉਹਨਾਂ ਨੂੰ ਸਾਰੀ ਦੀ ਸਾਰੀ ਜਿਹੜੀ ਡਿਟੇਲ ਆ ਪਤਾ ਲੱਗ ਜਾਵੇ
ਔਰ ਉਹ ਵਧੀਆ ਤਰੀਕੇ ਨਾਲ ਪੇਪਰ ਦੇ ਸਕਣ। ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਕਰੋ, ਸ਼ੇਅਰ ਕਰੋ ਇਸ ਨੂੰ ਆਪਣੇ ਫਰੈਂਡਸ ਦੇ ਨਾਲ, ਤਾਂ ਕਿ ਉਹਨਾਂ ਨੂੰ ਵੀ ਇਸ ਬਾਰੇ ਜਾਣਕਾਰੀ ਮਿਲ ਸਕੇ। ਅਗਰ ਕਿਸੇ ਤਰ੍ਹਾਂ ਦਾ ਕੋਈ ਵੀ ਤੁਹਾਡਾ ਕੋਈ ਡਾਊਟ ਹੈ, ਕੋਈ ਕੁਐਸਚਨ ਹੈ, ਅਗਰ ਤੁਸੀਂ ਇਸ ਵੀਡੀਓ ਦੇ ਬਾਰੇ ਵਿੱਚ ਕੋਈ ਵੀ ਸੁਜੈਸ਼ਨ ਦੇਣਾ ਚਾਹੁੰਦੇ ਤਾਂ ਆਪਣਾ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖੋ। ਔਰ ਇਸ ਤਰ੍ਹਾਂ ਦੀਆਂ ਹੋਰ ਵੀ ਵੀਡੀਓਜ਼ ਆਪਣੇ ਕੋਲ ਲਗਾਤਾਰ ਪਾਉਣ ਦੇ ਲਈ ਸਬਸਕ੍ਰਾਈਬ ਕਰੋ ਇਸ YouTube ਚੈਨਲ ਨੂੰ। ਥੈਂਕ ਯੂ ਦੋਸਤੋ, ਜਲਦ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਵਿੱਚ ਇੱਕ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਤੁਸੀਂ ਮੈਨੂੰ ਦਿਓ ਇਜਾਜ਼ਤ। ਬਾਏ ਬਾਏ।